ਕੈਨੇਡਾ ਪਿਛਲੇ ਕੁਝ ਸਾਲਾਂ 'ਚ ਕੈਨੇਡਾ ਦਾ ਮਾਹੌਲ ਬਹੁਤ ਹੀ ਡਰਾਸਟਿਕਲੀ ਚੇਂਜ ਹੋਇਆ ਹੈ ਇਨ ਟਰਮਸ ਆਫ ਇਮੀਗ੍ਰੇਸ਼ਨ, ਰਾਈਜ਼ਿੰਗ ਕ੍ਰਾਈਮ ਇਨ ਕੰਟਰੀ, ਹੈਲਥ ਕੇਅਰ ਮੈਡੀਕਲ ਸਿਸਟਮ ਐਂਡ ਹਾਊਸਿੰਗ ਐਂਡ ਅਫੋਰਡੇਬਿਲਿਟੀ। ਇਹ ਉਹ ਫੈਕਟਰਸ ਨੇ ਜੋ ਸਾਨੂੰ ਐਵਰੀਡੇ ਲਾਈਫ 'ਚ ਅਫੈਕਟ ਕਰਦੇ। ਇਸੇ ਲਈ ਇਹਨਾਂ ਟੌਪਿਕਸ ਦੇ ਅਰਾਊਂਡ ਹੋਰ ਅੰਡਰਸਟੈਂਡਿੰਗ ਡਿਵੈਲਪ ਕਰਨ ਲਈ ਅੱਜ ਅਸੀਂ ਗੱਲ ਕਰਾਂਗੇ ਇੱਕ ਪਬਲਿਕ ਪਾਲਿਸੀ ਐਕਸਪਰਟ ਦੇ ਨਾਲ, ਮਿਸਟਰ ਨਰੇਸ਼ ਭਾਰਦਵਾਜ, ਜੋ ਕਿ MLA ਰਹੇ ਨੇ ਐਡਮਿੰਟਨ ਐਲਰਸਲੀ ਤੋਂ ਐਂਡ ਇੱਕ ਕੈਬਨਿਟ ਮਿਨਿਸਟਰ ਵੀ ਰਹੇ ਨੇ ਗਵਰਨਮੈਂਟ ਆਫ ਐਲਬਰਟਾ ਦੇ ਨਾਲ, ਜਿੱਥੇ ਉਹਨਾਂ ਨੇ ਐਸੋਸੀਏਟ ਮਿਨਿਸਟਰ ਆਫ ਪਰਸਨਸ ਵਿਦ ਡਿਸੇਬਿਲਿਟੀ ਦੀ ਪੋਸਟ ਹੋਲਡ ਕੀਤੀ। ਆਉਣ ਵਾਲੇ ਫੈਡਰਲ ਇਲੈਕਸ਼ਨਸ 'ਚ ਮਿਸਟਰ ਭਾਰਦਵਾਜ ਕੰਟੈਸਟ ਕਰਨ ਵਾਲੇ ਨੇ ਐਡਮਿੰਟਨ ਸਾਊਥ ਈਸਟ ਕਮਿਊਨਿਟੀ ਤੋਂ। ਨਰੇਸ਼ ਜੀ ਦੀ ਪਬਲਿਕ ਪਾਲਿਸੀਜ਼ ਤੇ ਹੋਲਡ ਕਾਫੀ ਮਜ਼ਬੂਤ ਹੈ ਐਂਡ ਉਹ ਕਮਿਊਨਿਟੀ ਦੇ ਨਾਲ ਵੀ ਕਾਫੀ ਇਨਵੋਲਵਡ ਰਹਿੰਦੇ ਨੇ। ਉਹਨਾਂ ਨਾਲ ਅੱਜ ਅਸੀਂ ਗੱਲ ਕਰਾਂਗੇ ਕਿ ਕੀ ਕਾਰਨ ਹੈ ਜੋ ਸਿਚੁਏਸ਼ਨਸ ਕੈਨੇਡਾ ਇਸ ਵੇਲੇ ਫੇਸ ਕਰ ਰਿਹਾ ਹੈ ਐਂਡ ਉਹਨਾਂ ਦਾ ਕੋਈ ਸੋਲੂਸ਼ਨ ਹੈ ਵੀ ਜਾਂ ਨਹੀਂ। ਥੈਂਕ ਯੂ ਵੈਰੀ ਮਚ ਨਰੇਸ਼ ਜੀ, ਥੈਂਕ ਯੂ ਫॉर योर ਟਾਈਮ। ਥੈਂਕ ਯੂ। ਆਪਾਂ ਸ਼ੁਰੂ ਕਰਦੇ ਹਾਂ। ਟੈਲ ਮੀ ਅਬਾਊਟ ਯੋਰਸੈਲਫ, ਤੁਸੀਂ ਕੈਨੇਡਾ ਕਦੋਂ ਆਏ ਐਂਡ ਤੁਹਾਡਾ ਹੁਣ ਤੱਕ ਦਾ ਸਫ਼ਰ ਕਿੱਦਾਂ ਦਾ ਰਿਹਾ ਐਂਡ ਹਾਊ ਦ ਟਾਈਮ ਵੈਨ ਜਦੋਂ ਤੁਸੀਂ ਕੈਨੇਡਾ ਆਏ ਸੀਗੇ ਉਦੋਂ ਅਤੇ ਅੱਜ ਦੇ ਕੈਨੇਡਾ ਦੇ ਵਿੱਚ ਕੀ ਫ਼ਰਕ? ਦੇਖੋ, ਮੈਂ ਕੈਨੇਡਾ ਆਇਆ ਐਜ਼ ਅ ਟੀਨੇਜ ਇਨ 1976 ਔਰ ਅਸੀਂ ਐਡਮਿੰਟਨ ਦੇ ਵਿੱਚ ਹੀ ਲੈਂਡ ਹੋਏ ਸੀਗੇ। ਠੀਕ, ਸੋ ਅਗਰ ਆਪਾਂ ਆਲਮੋਸਟ ਮੈਨੂੰ 48+ ਈਅਰਸ ਹੋ ਗਏ ਐਡਮਿੰਟਨ ਦੇ ਵਿੱਚ ਹੀ ਸਾਨੂੰ ਰਹਿੰਦੇ ਨੂੰ, ਈਵਨ ਦੋ ਆਈ ਵੈਂਟ ਅਰਾਊਂਡ ਦ ਪ੍ਰੋਵਿੰਸ ਡਿਊਰਿੰਗ ਮਾਈ ਟੀਚਿੰਗ ਈਅਰਸ, ਪਰ ਸਾਡਾ ਜਿਹੜਾ ਫੈਮਿਲੀ ਦਾ ਘਰ ਆ ਹਮੇਸ਼ਾ ਹੀ ਐਡਮਿੰਟਨ ਦੇ ਵਿੱਚ ਰਿਹਾ। ਔਰ 76 ਦੇ ਵਿੱਚ ਵੀ ਅਗਰ ਆਪਾਂ ਗੱਲ ਕਰਦੇ ਹਾਂ ਇਕੋਨਮੀ ਦੀ, ਗੱਲ ਕਰਦੇ ਹਾਂ ਬੂਮ ਦੀ, ਉਸ ਟਾਈਮ ਦੇ ਵਿੱਚ ਵੀ ਇੱਥੇ ਬਿਗ ਟਾਈਮ ਕੈਨੇਡਾ ਵਾਈਡ ਬੂਮ ਸੀਗਾ, ਪਰਟੀਕੂਲਰਲੀ ਇਨ ਅਲਬਰਟਾ, ਜੋ ਅਸੀਂ ਪਿਛਲੇ ਕੁਝ ਸਾਲਾਂ ਦੇ ਵਿੱਚ ਅੱਗੇ ਦੇਖਦੇ ਸੀਗੇ ਨਾ ਜੀ। ਦੇਅਰਸ ਲੋਟਸ ਆਫ ਬੂਮ, ਲੋਟਸ ਆਫ ਜੌਬਸ। ਸੋ ਮੇਰੇ ਫਾਦਰ ਨੂੰ ਜੌਬ ਆਫਰ ਆਈ ਸੀ ਐਟ ਦੈਟ ਟਾਈਮ, ਬੇਸਿਕਲੀ ਐਜ਼ ਅ ਟੈਂਪਰੇਰੀ ਫੋਰਨ ਵਰਕਰ, ਬਟ ਐਟ ਦ ਟਾਈਮ ਉਹਨਾਂ ਨੂੰ ਇੱਥੇ PR ਹੀ ਦਿੰਦੇ ਸੀਗੇ। ਹੀ ਵਾਜ਼ ਇਨ ਇੰਗਲੈਂਡ ਐਟ ਦ ਟਾਈਮ। ਉੱਥੋਂ ਇੰਟਰਵਿਊ ਕਰਕੇ ਹੀ ਐਂਡਡ ਅਪ ਗੈਟਿੰਗ ਅ ਜੌਬ ਇਨ ਐਡਮਿੰਟਨ। ਤੋ ਹੈਂਸ ਜਿਹੜੀ ਬਾਕੀ ਸਾਡੀ ਫੈਮਿਲੀ ਸੀ ਉਹ ਪਹਿਲਾਂ ਆ ਗਏ, ਉਸ ਤੋਂ ਬਾਅਦ ਸਾਡਾ ਸਾਰਾ ਪਰਿਵਾਰ ਆ ਗਿਆ। ਪਰ ਇੱਕ ਮੇਜਰ ਸ਼ੋਰਟੇਜ ਐਟ ਦ ਟਾਈਮ ਜੋ ਅਸੀਂ ਅੱਜ ਵੀ ਚੈਲੰਜ ਫੇਸ ਕਰ ਰਹੇ ਹਾਂ ਨਾ ਜੀ, ਹਾਊਸਿੰਗ ਦਾ। ਈਵਨ ਇਨ 1976 ਦੇਅਰ ਵਾਜ਼ ਅ ਹਿਊਜ ਹਾਊਸਿੰਗ ਚੈਲੰਜ। ਇੰਨੀਆਂ ਜ਼ਿਆਦੀਆਂ ਜੌਬਸ ਸੀਗੀਆਂ ਪਰ ਇੱਥੇ ਰਹਿਣ ਨੂੰ ਜਗ੍ਹਾ ਹੀ ਨਹੀਂ ਸੀ। ਸੋ ਪੀਪਲ ਵਰ ਮੇਕਿੰਗ 2-2, 3-3, 4-4 ਫੈਮਲੀਆਂ, 2-2 ਜਣੇ ਰਲ ਕੇ ਰਹਿ ਰਹੇ ਸੀਗੇ। ਜਿੱਥੇ ਵੀ ਤੁਹਾਨੂੰ ਰਹਿਣ ਲਈ ਜਗ੍ਹਾ ਮਿਲਦੀ ਸੀਗੀ ਉੱਥੇ ਹੀ ਤੁਸੀਂ ਆਪਣਾ ਇੱਕ ਬੈੱਡ ਲਗਾ ਕੇ ਮੇਕ ਡੂ ਤੁਸੀਂ ਕਰ ਰਹੇ ਸੀਗੇ। ਸੋ ਦੈਟਸ ਬੈਕ ਇਨ 1976, so in terms of the population, obviously, it was half the population what we see today, but it was much more controlled. ਵੀ ਜੋ ਤੁਹਾਨੂੰ ਸਕਿੱਲ ਟ੍ਰੇਡਸ ਦੀ ਇੱਥੇ ਜ਼ਰੂਰਤ ਸੀਗੀ ਨਾ ਜੀ ਐਟ ਦ ਟਾਈਮ, ਉਹ ਇੱਥੇ ਲੈ ਕੇ ਆ ਰਹੇ ਸੀਗੇ। ਸੋ ਆਈ ਵਾਜ਼ ਓਬਵੀਅਸਲੀ ਅ ਟੀਨੇਜਰ ਔਰ ਆਈ ਐਂਡਡ ਅਪ ਗੋਇੰਗ ਇਨ ਗ੍ਰੇਡ 10। ਅਸੀਂ ਪਿੰਡਾਂ ਤੋਂ ਆਏ ਸੀਗੇ, ਰੂਰਲ ਪੰਜਾਬ। ਓਬਵੀਅਸਲੀ ਲੈਂਗੁਏਜ ਵਾਜ਼ ਅ ਹਿਊਜ ਬੈਰੀਅਰ। ਵੀ ਉਸ ਟਾਈਮ 'ਤੇ ਸਾਡੇ ਟਾਈਮ 'ਤੇ ਤਾਂ ABC ਵੀ ਕੋਈ ਚੌਥੀ ਪੰਜਵੀਂ ਤੋਂ ਮੇਰਾ ਖਿਆਲ ਸਟਾਰਟ ਹੁੰਦੀ ਸੀਗੀ। ਔਰ ਇੱਥੇ ਜਦੋਂ ਤੁਸੀਂ ਲੈਂਡ ਹੁੰਦੇ ਆ, all of a sudden, it's purely English. ਔਰ ਪਿੰਡਾਂ ਦੇ ਵਿੱਚ ਤਾਂ ਜੋ ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹੈਗੇ ਹਾਂ, ਇੰਡੀਆ ਐਜ਼ ਅ ਹੋਲ, ਸੋਸ਼ਲ ਮੀਡੀਆ ਦਾ ਇੰਨਾ ਜ਼ਿਆਦਾ ਇਨਫਲੂਐਂਸ ਹੈਗਾ। ਜਿਹੜੀ ਯੰਗ ਜਨਰੇਸ਼ਨ ਅੱਜ ਆ ਰਹੀ ਆ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਨਹੀਂ ਲੱਗਦਾ, ਪਰ ਸਾਨੂੰ ਲੱਗਾ ਵੀ ਅਸੀਂ ਹਿਊਜ ਟਾਈਮ ਡਿਫਰੈਂਸ। ਐਂਡ ਫਰਦਰ ਮੋਰ ਦੇਅਰ ਵਾਜ਼ ਅ ਹਿਊਜ ਡਿਸਕਨੈਕਟ। ਜੋ ਅਸੀਂ ਛੱਡ ਕੇ ਆਏ ਸੀਗੇ ਇੱਥੇ, ਆਪਣੇ ਤਾਂ ਜਨਤਾ ਹੁੰਦੀ ਨਹੀਂ ਸੀ ਆਪਣੀ ਲੋਕਲ ਪੰਜਾਬੀ। ਤਾਂ ਮੈਂ ਆਈ ਐਂਡਡ ਅਪ ਇਨ ਰੋਸ਼, ਜਿਹੜਾ ਹਾਈ ਸਕੂਲ ਹੈਗਾ 142 ਦਾ 111 ਦੇ ਉੱਪਰ। ਉਸ ਟਾਈਮ 'ਤੇ ਅਸੀਂ 3 ਜਣੇ ਸੀਗੇ ਜਿਹੜੇ ਇੰਡੀਆ ਤੋਂ ਸੀਗੇ। ਵਨ ਵਾਜ਼ ਬੋਰਨ ਹੀਅਰ, ਮੈਂ ਫਰੋਮ ਪੰਜਾਬ, ਇੱਕ ਬੰਦਾ ਬਰੇਲੀ ਤੋਂ ਸੀ। ਸੋ ਹੀ ਕੁਡ ਸਪੀਕ ਹਿੰਦੀ, ਬਟ ਅਦਰ ਦੈਨ ਦੈਟ ਦੇਅਰ ਵਾਜ਼ ਨਥਿੰਗ ਐਲਸ। ਸੋ ਸਾਡੇ ਵਰਗੇ ਜਿਹੜੇ ਨਵੇਂ ਆਏ ਸੀਗੇ, ਸਾਨੂੰ ਤਾਂ ਯੈਸ ਨੋ ਦਾ ਹੀ ਪਤਾ ਸੀ, ਉਹ ਤੋਂ ਜ਼ਿਆਦਾ ਪਤਾ ਹੀ ਨਹੀਂ ਸੀ। ਸਾਨੂੰ ਉਹ ਤੋਂ ਜ਼ਿਆਦਾ, ਕਿਉਂਕਿ
ਉਸ ਟਾਈਮ 'ਤੇ ਇੰਨਾ ਸੀਗਾ ਵੀ ਨਹੀਂ, ਸਾਨੂੰ ਇੱਦਾਂ ਸੀਗਾ ਵੀ ਨਹੀਂ ਵੀ ਅਸੀਂ ਇੰਗਲਿਸ਼ ਸਿੱਖ ਕੇ ਕਦੀ ਸੋਚਿਆ ਹੀ ਨਹੀਂ ਸੀਗਾ ਐਟ ਦੈਟ ਲੈਵਲ ਵੀ ਆਲ ਆਫ ਅ ਸਡਨ ਸਾਡਾ ਕੰਮ ਬਣ ਗਿਆ, ਅਸੀਂ ਆ ਗਏ ਐਂਡ ਵੀ ਸਟਾਰਟਡ। ਪਰ ਇੱਕ ਚੀਜ਼ ਮੈਂ ਆਪਣੇ ਆਪ ਦੇ ਵਿੱਚ ਬਿਲਕੁਲ ਕਲੀਅਰ ਕਰ ਲਈ ਸੀਗੀ ਵੀ ਅਗਰ ਤੁਸੀਂ ਇਸ ਕੰਟਰੀ ਦੇ ਵਿੱਚ ਰਹਿਣਾ ਨਾ ਜੀ, ਜਿਹੜੀ ਲੈਂਗੁਏਜ ਦੀ ਪ੍ਰੋਫੀਸ਼ੀਐਂਸੀ ਹੈ ਨਾ ਜੀ, ਇਟ ਮਸਟ ਬੀ ਦੇਅਰ, ਰਾਈਟ। ਸੋ ਆਈ ਵਰਕਡ ਵੈਰੀ ਵੈਰੀ ਹਾਰਡ। ਯੈਸ, ਆਈ ਵੈਂਟ ਥਰੂ ਸਕੂਲਿੰਗ, ਡਿਫਰੈਂਟ ਲੈਵਲਸ ਆਫ ਸਕੂਲਿੰਗ। ਫਿਰ ਮੈਂ ਨੇਟ ਦੇ ਵਿੱਚ ਗਿਆ। ਆਈ ਡਿਡ ਮਾਈ ਅਪ੍ਰੈਂਟਿਸਸ਼ਿਪ ਐਜ਼ ਐਨ ਆਟੋ ਸਰਵਿਸ ਟੈਕਨੀਸ਼ੀਅਨ, ਸੋ ਆਈ ਐਮ ਅ ਜਰਨੀਮੈਨ ਮਕੈਨਿਕ। ਵਰਕਡ ਇਨ ਦ ਟ੍ਰੇਡ, ਕਾਫੀ ਸਾਲ ਟ੍ਰੇਡ ਦੇ ਵਿੱਚ ਕੰਮ ਕੀਤਾ, ਸ਼ਾਦੀ ਹੋ ਗਈ, ਬੱਚੇ ਹੋ ਗਏ। ਦੈਨ ਕਿਤੇ ਨਾ ਕਿਤੇ ਮੇਰੇ ਦਿਮਾਗ ਦੇ ਵਿੱਚ ਆਲਵੇਜ਼ ਸੀਗਾ ਵੀ ਆਈ ਕੈਨ ਡੂ ਬੈਟਰ, I need to do better. ਫਿਰ ਮੇਰੇ ਆਪਣੇ ਮੈਂ ਐਜੂਕੇਸ਼ਨ ਨੂੰ ਅਪਗ੍ਰੇਡ ਕਰਨਾ ਸ਼ੁਰੂ ਕਰ ਦਿੱਤਾ ਔਰ ਅਪਗ੍ਰੇਡ ਕਰਦੇ ਇੱਕ ਲੈਵਲ 'ਤੇ ਆ ਗਿਆ ਵੀ ਆਈ ਵੈਂਟ ਬੈਕ ਟੂ ਯੂਨੀਵਰਸਿਟੀ ਐਜ਼ ਐਨ ਐਡਲਟ ਸਟੂਡੈਂਟ। ਮੇਰੇ 2 ਬੱਚੇ ਸੀਗੇ ਜਦੋਂ ਮੈਂ ਵਾਪਸ ਗਿਆ। ਸੋ ਇਟਸ never say never. It's never too late. You can always get yourself upgraded and your education. So did my B.Ed, went in math and physical education, and then since my journeyman saga, my degree ended up in Bachelor of Vocational Education, really a rare degree at the time. See, so obviously at that graduated in 1989. ਤੇ ਉਸ ਤੋਂ ਬਾਅਦ ਮੈਂ I started teaching, ਔਰ ਜੋ ਅਸੀਂ ਅੱਜ ਦੀ ਡੇਟ ਦੇ ਵਿੱਚ ਫੇਸ ਕਰਦੇ ਹਾਂ ਨਾ ਜੀ, ਵੀ I ended up getting my very first job in Picture Creek, absolutely rural Alberta, southern Alberta. ਪਰ ਕਈ ਵਾਰੀ ਆਪਾਂ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਦੇ ਹਾਂ, ਆਪਾਂ ਹੋਰ ਇੱਦਾਂ ਦੀਆਂ ਗੱਲਾਂ ਕਰਦੇ ਹਾਂ ਵੀ was there discrimination at the time? There was a subtle discrimination. Yes, there was discrimination, if I was to say, but I think as an individual, we also carry fair bit of responsibility on ourselves. Right. We take that upon ourselves. ਅਸੀਂ ਉਸ ਸਕੂਲ ਦੇ ਵਿੱਚ ਦੋ ਜਣੇ ਟੀਚਰ ਸੀਗੇ, ਠੀਕ ਹੈ, ਜਿਹੜੇ ਪੰਜਾਬੀ ਸੀ। ਇੱਕ ਤਾਂ ਮੇਰੇ ਨਾਲੋਂ ਬਹੁਤ ਪੁਰਾਣੇ ਸੀਗੇ ਔਰ ਮੈਂ ਨਵਾਂ ਸੀਗਾ। ਵੀ ਆਈ ਵਾਜ਼ ਆਲਸੋ ਇਨਵੋਲਵਡ ਇਨ ਅ ਲੋਟ ਆਫ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਕਿਉਂਕਿ ਛੋਟਾ ਟਾਊਨ ਪਾਪੂਲੇਸ਼ਨ 2500 ਦੀ ਟੋਟਲ ਪਾਪੂਲੇਸ਼ਨ ਆ। ਆਲਮੋਸਟ ਇੰਸਟੈਂਟਲੀ ਉਹਨਾਂ ਨੂੰ ਪਤਾ ਆ ਗਿਆ ਵੀ ਕੋਈ ਨਵਾਂ ਬੰਦਾ ਇੱਥੇ ਆਇਆ, ਔਰ ਕੋਈ ਵੀ ਨਵਾਂ ਆਉਂਦਾ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ ਸੀਗਾ। ਸੋ ਐਂਡ ਆਈ ਮੈਨੇਜ ਟੂ ਗੈਟ ਮਾਈ ਸੈਲਫ ਇਨਵੋਲਵਡ ਵਿਦ ਜਿਹੜੀਆਂ ਉੱਥੇ ਲੋਕਲ ਐਕਟੀਵਿਟੀਜ਼ ਹੈਗੀਆਂ, ਵੈਦਰ ਦੇਅਰ ਵੇਟ ਲਿਫਟਿੰਗ, ਵੈਦਰ ਦੇਅਰ ਟਰੈਕ ਐਂਡ ਫੀਲਡ, ਦੇਅਰ volleyball, any sports you can get your hands on, just to get to know the community. You go out with the people and you sort of try to integrate your side into that community. ਉਤੋਂ ਬਾਅਦ ਮੈਂ ਵਾਈਟ ਕੋਟ ਮੂਵ ਹੋ ਗਿਆ। ਵਾਈਟ ਕੋਟ I lived there for 4 years. Really had enjoyable time there. ਸਾਡੇ same age ਦਾ ਸੀ staff ਸੀਗਾ। There's a lot of fishing, there's tons of hunting, and Edmonton was only a couple hours away back in the day. Went back and forth and really thoroughly enjoyed my teaching for ਉੱਥੋਂ ਮੈਂ Red Deer move ਹੋ ਗਿਆ। Red Deer ਤੋਂ 1 ਸਾਲ ended up in Calgary, where I ਉਹਨਾਂ ਨੇ recruit ਮੈਨੂੰ ਕੀਤਾ ਕਿਉਂਕਿ they were looking for somebody to coach field hockey ਜੀ, and I had played field hockey, so ਮੇਰੀ and I knew enough about field hockey, so ਉਹਨਾਂ ਨੇ ਮੈਨੂੰ ਉੱਥੇ hire ਕਰ ਲਿਆ। and I taught there for 1 year, but ultimately ਨਾ ਜੀ ਜਿਹੜਾ ਮੇਰਾ dream job ਸੀ to come and teach in Edmonton. Okay. And this is where I ended up afterwards. I taught at Jasper Place High School for 4 years. Then majority of my teaching career ਮੈਂ ਸੀਗਾ ਜੇ Percy Page। ਔਰ Percy Page ਦੇ ਵਿੱਚ ਜਦੋਂ ਮੈਂ ਤੁਹਾਨੂੰ ਦੱਸਾਂ ਨਾ ਜੀ, ਅਸੀਂ 3 ਜਣੇ 76 ਦੇ ਵਿੱਚ ਸੀਗੇ ਸਕੂਲ ਦੇ, ਇੱਥੇ half the population was either from India or Pakistan. Oh, is it? ਹਾਂ। That, and I'm talking many years ago now. Yeah, that's or there's ups and downs. The upside ਹੈ ਵੀ ਤੁਸੀਂ you feel well integrated, ਤੁਹਾਨੂੰ ਲੱਗਦਾ ਵੀ ਅਸੀਂ ਆਪਣੇ ਬੰਦਿਆਂ ਦੇ ਮਾਹੌਲ ਦੇ ਵਿੱਚ ਹੈਗੇ, ਆਪਣੇ ਮਾਹੌਲ ਦੇ ਵਿੱਚ ਹੈਗੇ ਹਾਂ। ਪਰ ਜੇ ਉਹਦੀ ਤਾਂ ਆਪਾਂ ਫਲਿੱਪ ਸਾਈਡ ਦੇਖਦੇ ਹਾਂ ਨਾ ਜੀ, ਵੀ ਉਹਨਾਂ ਦੀ ਜਿਹੜੀ ਲੈਂਗੁਏਜ ਪ੍ਰੋਫੀਸ਼ੀਐਂਸੀ ਆ, ਜੋ ਹੋਰ ਨਿੱਕੀਆਂ ਸਟਲ ਜਿਹੜੀਆਂ ਚੀਜ਼ਾਂ ਮੈਂ ਸਿੱਖੀਆਂ, ਕਿਉਂਕਿ I had no other choice but to learn that. Whether through ESL, I never took English as second language. ਇੱਥੇ ਉਹ ਵੀ ਆਪਸ਼ਨ ਸੀਗੇ, ਪਰ ਕਿਉਂਕਿ unless you practice the language you are trying to learn all the time, you'll never get there. There will always be that barrier. So there's good and bad of both. ਵੀ ਇੱਥੇ ਤੁਹਾਡੇ ਤੇ ਡਿਪੈਂਡ ਕਰਦਾ ਵੀ what outcomes you're trying to achieve.
So, it was a really, really enjoyable time for me. ਉਸ ਤੋਂ ਬਾਅਦ obviously I went involved in a lot of NGOs, whether they're, Punjabi Culture Association, ਉਹਦੇ ਨਾਲ ਵੀ ਇਨਵੋਲਵ ਰਹੇ ਹਾਂ, ਪੰਜਾਬੀ, Punjab United Soccer Club ਨਾਲ ਇਨਵੋਲਵ ਰਹੇ ਹਾਂ ਬਹੁਤ ਸਾਲ. In fact, we were the founding members of, ਕਿਉਂਕਿ ਲਿਮਿਟਡ ਬੰਦੇ ਸੀਗੇ, ਸ਼ਾਮ ਨੂੰ ਜਿੱਥੇ ਹੁਣ ਟ੍ਰਾਈਮ ਕਿਊਨ ਦੀ ਬਿਲਡਿੰਗ ਸੀਗੀ ਜੀ ਬਰਸੀ ਪੇਜ ਸਾਹਮਣੇ, ਉੱਥੇ ਸਾਹਮਣੇ ਸ਼ਾਮ ਨੂੰ everybody, not just in, few individual ਤੇ ਇਕੱਠੇ ਹੋ ਕੇ, sort of play volleyball, you play kabaddi, you play, soccer, ਜੋ ਵੀ ਸੀਗਾ at the time, ਅਸੀਂ ਤੁਸੀਂ ਕਰਦੇ ਸੀ. ਪਰ ਇੱਕ ਚੀਜ਼ ਬਹੁਤ ਡਿਫਰੈਂਟ ਸੀ what we see today. There is a lot of collegiality. ਸ਼ਾਮ ਨੂੰ ਜਿਹੜੀ ਯੂਥ ਹੈ ਨਾ, ਉੱਥੇ ਇਕੱਠੇ ਹੁੰਦੇ ਸੀਗੇ. ਇਹ ਨਹੀਂ ਹੈਗਾ ਵੀ ਉਸ ਟਾਈਮ ਤੇ ਵੀ ਲੜਾਈ ਝਗੜੇ ਨਹੀਂ ਸੀਗੇ, but not to this, there was a lot of collegiality. ਵੀ ਤੁਸੀਂ ਆਏ ਆ ਸ਼ਾਮ ਨੂੰ, ਸਾਰੇ ਇੱਕ ਦੂਜੇ ਨੂੰ ਤਕਰੀਬਨ ਜਾਣਦੇ ਆ. You got along really, really well. And that was the beautiful time. I was obviously a teenager, growing up right here in Edmonton, learning the culture, learning the language, learning the trades, or being involved yet with the community. And ਫਿਰ ਜਦੋਂ ਟੀਚਿੰਗ ਸਟਾਰਟ ਕੀਤੀ ਆ, I was quite passionate. ਔਰ ਇੱਥੇ ਕਾਫੀ ਜਿਹੜੇ ਬੱਚੇ ਆ ਰਹੇ ਸੀਗੇ ਸਕੂਲ ਦੇ ਵਿੱਚ at the time. Obviously, I grew up with their parents. I knew them, whether through gurdwaras, through mandars, through, mosques, through other, social events. ਸਾਨੂੰ ਉਹ ਪਤਾ ਸੀਗਾ ਕੌਣ ਆ. ਬੱਚਿਆਂ ਨੂੰ knowingly, unknowingly ਉਹਨਾਂ ਨੂੰ ਪਤਾ ਸੀ ਵੀ ਨਰੇਸ਼ ਭਾਰਦਵਾਜ ਕੌਣ. ਔਰ ਕੋਈ ਅਗਰ ਮੈਨੂੰ ਲੱਗਦਾ ਸੀ ਵੀ ਕੋਈ ਸ਼ਰਾਰਤ ਕਰਦੀ ਟਰਾਈ ਕਰਦਾ, ਅਤੇ ਮੈਂ ਉਹਨੂੰ ਕਹਿ ਹੀ ਦਿੰਦਾ ਹੁੰਦਾ ਵੀ, do you want me to phone your dad? ਉਹਦਾ ਡੈਡ ਦਾ ਜੋ ਤੁਸੀਂ ਨਾਂ ਲੈ ਕੇ ਕਹਿੰਦੇ ਸੀਗੇ ਕਿ ਇਹਨੂੰ ਮੈਂ ਕਰਾਂ ਫੋਨ, ਉਹਨੂੰ ਰਾਈਟ ਵੇ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਐਕਚੁਅਲੀ ਪਤਾ ਆ, he is not bluffing. So that was a huge deal for me. Obviously then, I got involved in politics through the NGOs. ਕਿਸੇ ਪੁਆਇੰਟ 'ਤੇ ਮੈਨੂੰ ਲੱਗਾ ਜੀ ਵੀ ਕਿਉਂਕਿ ਅਸੀਂ ਪਾਰਟੀ ਦੇ ਨਾਲ ਕੰਮ ਕਰਦੇ ਆ ਰਹੇ ਸੀ, and before that done a lot of community involvement. I think I always felt it's absolutely imperative ਵੀ ਅਗਰ ਤੁਸੀਂ ਪਬਲਿਕ ਲਾਈਫ ਦੇ ਵਿੱਚ ਆ ਰਹੇ ਹੋ ਨਾ ਜੀ, ਤੁਹਾਨੂੰ ਕਮਿਊਨਿਟੀ ਦਾ ਪਤਾ ਹੋਣਾ ਚਾਹੀਦਾ, ਕਮਿਊਨਿਟੀ ਲਈ ਕੰਮ ਕੀਤਾ ਹੋਣਾ ਚਾਹੀਦਾ, ਔਰ ਯੂ ਮਸਟ ਨੋ ਦ ਕਮਿਊਨਿਟੀ ਇਸ਼ੂਜ਼. ਪਰ ਮੈਂ ਪਹਿਲੀ ਵਾਰ ਜਨਰਲ ਕੀਤਾ 2004 ਦੇ ਵਿੱਚ ਅਨਸਕਸੈਸਫੁਲੀ, and I was successful in 2008, then in 2012. And then, I had the opportunity and a huge privilege to serve in the cabinet as well. ਜਿਹਦੇ ਵਿੱਚ different portfolios ਦੇ ਵਿੱਚ ਕੰਮ ਕੀਤਾ. Most ਜਿਹੜਾ ਮੇਰਾ ਲਾਸਟ portfolio ਸੀਗਾ persons with disability. Right. So lot of ਜਿਹੜੇ ਆਪਾਂ current issues face ਕਰ ਰਹੇ ਹਾਂ, whether legislative changes ਜਿਹੜੀਆਂ ਅੱਜ ਤੁਸੀਂ ਕੱਲ੍ਹ ਪਰਸੋਂ ਜਿਹੜੀਆਂ ਹੋਈਆਂ ਜੀ, ਉਹਨਾਂ ਦੇ ਲਈ I dealt with a lot of that stuff from a teaching point of view, from a parent point of view, from an actual ministerial and the government point of view. I dealt with a lot of that stuff. So I feel ਜਿਹੜੀ ਮੇਰੀ ਜਰਨੀ ਸੀਗੀ ਨਾ ਜੀ, it was extremely fruitful and fantastic, beautiful time. But it has certainly evolved. ਜਿਹੜਾ ਤੁਹਾਡਾ question ਸੀ ਜੀ, ਜਿੱਥੋਂ ਆਪਾਂ start ਕੀਤਾ as a Canada, with what we came for and what we see today, there's a huge difference. Some positive and some which is a challenge. ਜੋ ਤੁਸੀਂ ਮੈਨੂੰ ਇੰਟਰੋਡਕਸ਼ਨ ਦਿੱਤੀ ਆ, ਉਹਦੇ 'ਚ ਸਾਰ ਦੇ ਵਿੱਚੋਂ ਮੇਰੇ ਦਿਮਾਗ ਦੇ ਵਿੱਚ 4 ਕੁਐਸਚਨਸ ਆਏ. ਸ਼ੁਰੂ ਮੈਂ ਇੱਕ ਤੋਂ ਕਰਦਾ. You said the population ਜਿਹੜੀ ਹੈਗੀ ਆ of Canada, it has almost doubled. We are at a mark of around 41, ਠੀਕ ਹੈ, 41 millions for audience. ਕੀ ਇਮੀਗ੍ਰੇਸ਼ਨ ਨੇ, ਆਈ ਬਲੀਵ ਕਿ ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਫਾਦਰ ਨੂੰ ਹੀ ਵਾਸ ਕੁਆਲੀਫਾਈਡ ਇਨਫ ਟੂ ਗੈਟ ਅ ਜੋਬ ਥਰੂ, ਬਟ ਦ ਮੇਨ ਰੀਜ਼ਨ ਫॉर ਦ ਕੰਟਰੀ ਵਾਸ ਕਿ ਵੀ ਹਾਂ ਇੱਥੇ ਇਹਨਾਂ ਨੂੰ ਲੋਕਾਂ ਦੀ ਲੋੜ ਹੈ, ਸਕਿਲਡ ਵਰਕਰ ਦੀ ਲੋੜ ਹੈ, ਰਾਈਟ? ਵਾਟ ਹੈਜ਼ ਇਮੀਗ੍ਰੇਸ਼ਨ ਕੰਟਰੀਬਿਊਟਡ ਟੂ ਲਾਈਕ ਜਿਹੜੀ ਡਬਲ ਪਾਪੂਲੇਸ਼ਨ ਹੋਈ ਹੈ ਵਨ ਉਹ, ਐਂਡ ਉਸ ਤੋਂ ਬਾਅਦ ਉਹ ਕੀ ਪ੍ਰੋਬਲਮਸ ਲੈ ਕੇ ਆਈ ਹੈ? ਫੋਰ ਐਗਜ਼ਾਮਪਲ, ਇੱਕ ਜਿਹੜੀ ਸਭ ਤੋਂ ਪਹਿਲੇ ਮੇਰੇ ਦਿਮਾਗ 'ਚ ਆਉਂਦੀ ਹੈ ਕਿ ਜੇ ਕੰਟਰੀ ਨੇ ਆਪਣੀ ਪਾਪੂਲੇਸ਼ਨ ਨੂੰ ਬਚਾਉਣਾ ਹੈ ਡਰੋਪ ਹੋਣ ਤੋਂ, ਠੀਕ ਹੈ, ਦੇ ਰਿਜ਼ੋਰਟ ਟੂ ਦ ਇਮੀਗ੍ਰੇਸ਼ਨ. ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਹੜਾ ਬਰਥ ਰੇਟ ਹੈ ਉਹ ਰਿਕਾਰਡ ਲੋਐਸਟ, ਦੈਟਸ ਇਟ 1.3. ਦੈਟ ਮੀਨਸ ਦੈਟਸ Not even replacement population. ਤੇ ਫਿਰ ਇਹ ਵੇਅਰ ਡਿਡ ਵੀ ਵੈਂਟ ਰੌਂਗ, what happened there? ਦੇਖੋ, I don't know in terms of the population, ਉਹ ਤਾਂ ਹੁਣ you guys are younger than I am. ਜੀ, you know better ਵੀ population ਕਿਹੜੀ younger generation ਆ, ਉਹ ਕਿਉਂ ਨਹੀਂ ਬੱਚਿਆਂ ਨੂੰ ਚਾਹ ਰਹੇ. But you're right.
ਜਿਹੜੀ ਸਾਡੇ ਕੋਲ ਤਾਂ ਰਿਪਲੇਸਮੈਂਟ ਪਾਪੂਲੇਸ਼ਨ ਵੀ ਹੈ ਨਹੀਂ। ਸੋ ਵੀ ਹੈਵਲੀ ਰਿਲਾਈ ਔਨ ਇਮੀਗ੍ਰੇਸ਼ਨ, ਨਾਟ ਜਸਟ ਇਨ ਕੈਨੇਡਾ। ਤੁਸੀਂ ਯੂਰੋਪੀਅਨ ਕੰਟਰੀਜ਼ ਦੇ ਵਿੱਚ ਵੀ ਦੇਖ ਲਓ, ਦੇ ਰਿਲਾਈ ਹੈਵਲੀ ਔਨ ਇਮੀਗ੍ਰੇਸ਼ਨ। ਹਾਊਐਵਰ, ਜਦੋਂ ਤੁਸੀਂ ਨਾ ਜੀ ਸਿਲੈਕਟਿਵ ਨਹੀਂ ਹੁੰਦੇ ਬਈ ਆਪਾਂ ਜਦੋਂ ਗੱਲਬਾਤ ਕਰ ਰਹੇ ਸੀਗੇ ਆਫ ਏਅਰ ਬਈ what is the forecast for certain trades, right? Example, medical professionals, whether they are or skilled trade workers, anything. ਅਗਰ ਤੁਸੀਂ ਫੋਰਕਾਸਟ ਕਰਦੇ ਆ ਤੁਹਾਨੂੰ ਚਾਹੀਦੀ ਔਰ ਲੇਬਰ ਫॉर दैट ਮੈਟਰ ਵੀ ਸਾਨੂੰ ਇਹਨਾਂ ਫੀਲਡ ਦੇ ਵਿੱਚ ਹਸਪਿਟੈਲਿਟੀ ਦੇ ਵਿੱਚ ਸਾਨੂੰ ਮੈਡੀਕਲ ਦੇ ਵਿੱਚ ਸਾਨੂੰ ਐਕਸ ਦੇ ਵਿੱਚ ਵਾਈ ਦੇ ਵਿੱਚ ਸਾਨੂੰ ਆਹਾ ਇੰਨੇ ਵਰਕਰਸ ਦੀ ਲੋੜ ਆ। why are we not targeting them, which they did before? They streamlined it quite nicely, ਇੱਕ component ਨੂੰ look after ਕਰਨ ਦੇ ਲਈ to bring in those skilled and trades people, right? And people ਜਿਹੜੇ ਚਾਹੀਦੇ ਸੀਗੇ, that was one thing. ਅਗਰ ਆਪਾਂ ਐਜੂਕੇਸ਼ਨ ਦੀ back in the day ਗੱਲ ਕਰਦੇ ਹਾਂ, there were a lot of post-graduate ਜਿਹੜੇ ਇੱਥੇ ਸਟੱਡੀ ਕਰ ਆਉਂਦੇ ਸੀਗੇ ਕਿਉਂਕਿ we've got the best institutions, we have the best institutions in Canada and even in Alberta, ਜਿਹੜੇ ਕਿ they were desire ਉਹਨਾਂ ਦੀ ਸੀਗੀ ਫੋਰਨ ਜਿਹੜੇ ਸਟੂਡੈਂਟਸ ਹੁੰਦੇ ਸੀ ਵੀ ਅਸੀਂ ਇੱਥੇ ਆ ਕੇ ਆਪਣੀ PhD ਕਰੀਏ, ਡਾਕਟੋਰਲ ਕਰੀਏ, ਜੋ ਵੀ ਅਸੀਂ ਇੱਥੇ ਆ ਕੇ ਪੋਸਟ ਗ੍ਰੈਜੂਏਟ ਸਟੱਡੀਜ਼ ਇੱਥੇ ਕਰੀਏ। ਹੋਇਆ ਕੀ ਜਦੋਂ ਇਹ ਸ਼ਿਫਟ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਜੀ ਬਈ what went wrong? Well, I think at some point, the government of the day, which is the government today, right? ਇਹਨਾਂ ਨੇ floodgates ਖੋਲ੍ਹਣੇ ਸ਼ੁਰੂ ਕਰ ਦਿੱਤੇ। Let's look at education as an example. ਇਹਨਾਂ ਨੇ grade 12 ਤੋਂ ਬਾਅਦ ਇੱਥੇ ਬੱਚਿਆਂ ਨੂੰ ਲਿਆਉਣਾ ਸ਼ੁਰੂ ਕਰ ਦਿੱਤਾ ਔਰ ਲਿਆਉਣੇ ਵੀ ਇਸ ਲੈਵਲਸ ਦੇ ਉੱਤੇ ਸ਼ੁਰੂ ਕਰ ਦਿੱਤੇ ਬਈ ਇਟਸ ਓਪਨਿੰਗ floodgates. ਤੁਸੀਂ ਆਈ ਜਾ ਰਹੇ ਆ ਨਾ ਤੁਸੀਂ ਉਹਨਾਂ ਦੇ there's no proper checks and balances. That is where we went wrong. ਹਰ ਨੂੰ ਤੁਸੀਂ immigration ਮਿਲ ਰਹੀ ਆ without doing proper checks and balances. Or furthermore, ਵੇਟ, ਵੀਡੀਓ ਜੇ ਖਤਮ ਨਹੀਂ ਹੋਈ ਹੈ। ਮੈਂ ਸਿਰਫ ਤੁਹਾਨੂੰ ਇੰਨੀ ਰਿਕੁਐਸਟ ਕਰਨਾ ਚਾਹਨਾ ਕਿ ਅਗਰ ਇਸ ਵੀਡੀਓ ਨੇ ਤੁਹਾਨੂੰ ਥੋੜੀ ਜਿਹੀ ਵੀ ਵੈਲਿਊ ਪ੍ਰੋਵਾਈਡ ਕੀਤੀ ਹੈ in terms of information or education about anything, please subscribe to this channel. ਤੁਹਾਡੀ ਸਬਸਕ੍ਰਿਪਸ਼ਨ ਬਹੁਤ ਮਾਇਨੇ ਰੱਖਦੀ ਹੈ, ਮੇਰਾ ਹੌਸਲਾ ਵਧਾਉਂਦੀ ਹੈ ਕਿ ਮੈਂ ਇਸ ਕੰਮ ਦੇ ਵਿੱਚ ਹੋਰ ਮਿਹਨਤ ਕਰਾਂ, ਹੋਰ ਇਨਪੁਟ ਕਰਾਂ। Thank you very much. Please don't forget to subscribe. Back to the video. ਜਿਹੜੀਆਂ ਸਾਡੀਆਂ ਪੋਸਟ ਸੈਕੰਡਰੀ ਇੰਸਟੀਟਿਊਸ਼ਨਸ ਹੈਗੀਆਂ ਨਾ ਜੀ ਦੇ ਸਟਾਰਟ ਯੂਜ਼ਿੰਗ ਦੈਟ ਰੈਵਨਿਊ ਕਿਉਂਕਿ ਜੋ ਇਹ ਲੈ ਕੇ ਆ ਰਹੇ ਆ ਨਾ ਜੀ ਫੋਰਨ ਸਟੂਡੈਂਟਸ ਦੇ ਆਰ ਆਲਮੋਸਟ $31 billion annually ਜੋ ਇਹਨਾਂ ਦੀ ਕੰਟਰੀਬਿਊਸ਼ਨ that's really it's a huge number and that's all they looked at. ਦੇਖੋ I'm on record, even being a government former minister and even today I've always been consistent ਬਈ ਸਾਨੂੰ ਜਿਹੜੀਆਂ ਸਾਡੀਆਂ post-secondary institutions, that's what we're talking about right now. We need to fund them appropriately, on the operational budget. We must not rely on foreign students to subsidize that budget. Correct. ਹੁਣ ਕੀ ਲੱਗ ਪਿਆ ਤੇ ਇਹਨਾਂ ਨੇ ਸੈਟਲਾਈਟ ਕਾਲਜਸ ਖੋਲ੍ਹਣੇ ਸ਼ੁਰੂ ਕਰਤੇ, ਇੰਸਟੀਟਿਊਸ਼ਨਸ ਨੇ ਸਕੂਲਸ ਖੋਲ੍ਹਣੇ ਸ਼ੁਰੂ ਕਰ ਦਿੱਤੇ, ਕੋਈ ਅਟੈਂਡੈਂਸ ਰੈਕਰਡਸ ਹੈ ਨਹੀਂ, ਕੋਈ ਪ੍ਰੋਪਰ ਉਹਨਾਂ ਦੀ ਲਿਸਟ ਹੈ ਨਹੀਂ ਵੀ ਕੀ ਤੁਸੀਂ ਕਰ ਰਹੇ ਆ ਕੀ ਨਹੀਂ ਕਰ ਰਹੇ, ਕੀ ਤੁਹਾਡੀਆਂ ਕੁਰਿਕੂਲਮ ਰਿਕੁਆਇਰਮੈਂਟਸ ਹੈਗੀਆਂ, ਉਹ ਕਿਸ ਲੈਵਲ ਤੱਕ ਉਹਨਾਂ ਨੇ ਮੋਨੀਟਰ ਕੀਤੀਆਂ। ਯੂ ਬੀ ਸ਼ੌਕਡ ਟੂ ਨੋ। ਇੱਥੇ ਇੱਕ ਮੈਂ ਸੈਮੀਨਾਰ ਅਟੈਂਡ ਕੀਤਾ ਸੀ ਇੱਕ one of the post-secondary institutions without naming the institution. They were having huge challenges for the students and all. Students ਉਹਨਾਂ ਨੂੰ ਕਹਿ ਰਹੇ ਸੀਗੇ ਬਈ you can't tell us get out of class. What does that mean? Exactly. You can't tell us to get out of class. Your students were being disruptive. They were plagiarizing. They were cheating. And furthermore, standing up to the teachers and saying, hey, you can't tell us what to do when we are your clients. That's the word that he That's the word they used. So, ਜਦੋਂ ਮੈਂ ਪੁੱਛਿਆ ਉਹਨਾਂ ਨੂੰ, what is your attendance policy? Can you actually kick the student out of your class?
And that person's answer, that the instructor's answer to me was, no. Why not? Why not? They said these are the little things in the policy decisions as an institutions. ਜਦੋਂ ਤੁਸੀਂ ਬਣਾਉਣੇ ਆ ਜੀ, this is what went wrong. ਅਗਰ ਆਪਾਂ, you can't blame ਜਿਹੜੇ ਇੱਥੇ immigrants ਆਏ, right? You gotta blame the system. ਜਿਨ੍ਹਾਂ ਨੇ ਹੁਣ first quarter ਦੇ ਵਿੱਚ ਆਪਾਂ million population gain ਕਰ ਲਈ, 1 million. That is huge. ਸੋ ਜੋ ਆਪਾਂ ਹੁਣ ਹਾਊਸਿੰਗ ਦੀ ਗੱਲ ਕਰਦੇ ਹਾਂ ਐਜ਼ ਐਨ ਐਗਜ਼ਾਮਪਲ, ਉਹੀ ਮੇਰਾ ਨੈਕਸਟ ਕੁਐਸਚਨ ਸੀਗਾ ਕਿ ਜੇ ਆਪਾਂ 1 ਸਾਲ ਦੇ ਵਿੱਚ 5 ਲੱਖ ਬੰਦਾ ਆ ਰਿਹਾ ਕੈਨੇਡਾ ਦੇ ਵਿੱਚ, more ਫॉर ਐਗਜ਼ਾਮਪਲ, yeah, more than that, that's 10% of what our population is. ਸਾਡੇ ਕੋਲ ਇੰਨੀ ਥਾਂ ਕਿੱਥੇ ਹੈ ਕਿ ਵੀ ਆਪਾਂ ਅਕੋਮੋਡੇਟ ਇਹਨਾਂ ਨੂੰ ਕਰ ਲਵਾਂਗੇ, ਜੇ ਆਪਾਂ ਉਹਨਾਂ ਦੀ ਫਿਕਰ ਕਰਕੇ ਵੀ ਪੁੱਛੀਏ ਤੇ। exactly. And should you as a government? Absolutely. ਅਗਰ ਤੁਸੀਂ ਬਿਜ਼ਨਸ ਰਨ ਕਰਦੇ ਆ, you know, you take that as a government ਤੁਸੀਂ ਰਨ ਕਰਦੇ ਆ, it's your responsibility. ਵੀ ਅਗਰ ਤੁਸੀਂ ਕਿਸੇ ਨੂੰ ਲੈ ਕੇ ਆ ਰਹੇ ਆ, do they have a place to stay? Can they look after themselves? Do they have enough jobs? ਜਦੋਂ ਤੁਸੀਂ ਮਾਰਕੀਟ ਨੂੰ ਫਲੱਡ ਕਰ ਦਿੰਦੇ ਆ ਜੀ, ਹੁਣ ਇੱਥੇ ਤੁਸੀਂ ਬਰੈਂਪਟਨ ਦੇ ਵਿੱਚ ਦੇਖਿਆ ਹੋਣਾ ਵੀ 15-20 ਬੰਦੇ ਇੱਕ ਬੰਦੇ ਦੀ ਬੇਸਮੈਂਟ 'ਚ ਰਹਿ ਰਹੇ ਸੀਗੇ, ਤੁਸੀਂ it went viral, right? You know, ਜਦ ਜਗ੍ਹਾ ਹੀ ਨਹੀਂ ਮਿਲ ਰਹੀ ਰਹਿਣ ਦੇ ਲਈ ਔਰ ਉਹ ਵਿਚਾਰੇ they're making do. Whose fault is it? I asked that question. Who's to blame? Is it the people who came here, or is it the government of the day ਜਿਨ੍ਹਾਂ ਨੇ floodgate ਖੋਲ ਕੇ ਰੱਖ ਦਿੱਤੇ ਵੀ ਤੁਸੀਂ ਆ ਜਾਓ institutions ਦੇ ਲੈਣੇ ਸ਼ੁਰੂ ਕਰ ਦਿੱਤੇ, whether you know they're graduating, not graduating, no attendance. I'm not sure. I haven't seen ਜਿਹੜੇ ਉਹਨਾਂ ਦੇ actual policies of the institutions, but ਇੱਕ ਚੀਜ਼ ਮੈਂ absolutely consistent ਹਾਂ ਵੀ, are you subsidizing your operational budget through these fees? Right. If the answer is yes, that is wrong. Yeah. So housing crisis, it got created. Law and order went out of control. ਕਿਉਂਕਿ ਅਗਰ ਤੁਸੀਂ 500,000 ਇੱਥੇ ਨਵੇਂ immigrants ਲਾ ਕੇ ਆ ਗਏ, you don't have the infrastructure. Exactly. You don't have the resources. ਨਾ ਤੁਹਾਡੇ ਕੋਲ enough reinforcement agencies ਹੈਗੀਆਂ, ਨਾ ਤੁਹਾਡੇ ਕੋਲ medical professionals ਹੈਗੇ ਆ, ਨਾ ਤੁਹਾਡੇ ਕੋਲ enough schools ਹੈਗੇ ਆ, ਨਾ ਤੁਹਾਡੇ ਕੋਲ other infrastructure ਹੈਗਾ ਜਿਹਦੇ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ accommodate ਕਰ ਸਕੋ. So all of these things are contributing factors to what we're talking about today. 76 ਦੇ ਵਿੱਚ ਵੀ ਜਦੋਂ ਆਪਾਂ earlier start ਕੀਤਾ, there was a housing crisis in Edmonton, in Alberta. ਕਿਉਂਕਿ ਅਲਬਰਟਾ's economy ਅੱਜ ਜੌਬ ਛੱਡੋ, ਕੱਲ੍ਹ ਨੂੰ ਆਫਟਰਨੂਨ ਤੁਸੀਂ 2 ਹੋਰ ਲੈ ਲਓ. That's how busy it was. ਤੁਹਾਨੂੰ ਜੇ ਤੁਸੀਂ ਨਾ, I remember this as a mechanic, ਜੇ ਤੁਸੀਂ ਅੱਜ ਗਏ ਆ ਨਾ ਅਪਲਾਈ ਜੌਬ ਦੀ ਕਰਨ, ਉਹ ਤੁਹਾਨੂੰ ਕਹਿੰਦੇ ਸੀ ਵੀ ਟੂਲ ਬਾਕਸ ਇੱਥੇ ਹੀ ਛੱਡ ਜਾ, we will pay you for the entire day, in a hope ਵੀ ਤੁਸੀਂ ਕਿਤੇ ਹੋਰ ਨਾ ਚਲਾ ਜਾਓਗੇ, ਵੀ ਤੁਸੀਂ ਕਿਤੇ ਹੋਰ ਨਾ ਚਲ, we will pay you for the whole day. ਜੇ ਤੁਹਾਡੀ ਟਰੱਕ 'ਚ ਟੂਲ ਬਾਕਸ ਪਿਆ ਤਾਂ ਹੁਣੇ ਇੱਥੇ ਹੀ ਛੱਡ ਜਾਓ. Well, you're hired on the spot, provided you had you know, suitable skills for that particular profession. I used mechanic because, you know, this is what I know the best. So ਇਹ ਜਦੋਂ ਆਪਾਂ ਸਿਸਟਮ ਦੀ ਗੱਲ ਕਰ ਰਹੇ ਹਾਂ ਨਾ ਜੀ, ਵੀ what has contributed, I think the policies in general have contributed. ਔਰ ਜਿਹੜੀ integration ਹੈਗੀ ਹੈ ਨਾ ਜੀ, regardless the country you're from, I think it's also critical. ਵੀ ਆਪਾਂ IELTS ਦੇ ਐਗਜ਼ਾਮ ਕਰ ਲੈਂਦੇ ਹਾਂ, ਆਪਾਂ ਹੋਰ ਕਰ ਲੈਂਦੇ ਹਾਂ. Are there any cultural trainings? Do we know the cultural norms? Well, ਅਗਰ ਆਪਾਂ 76 ਤੋਂ ਹੁਣ ਦੀ ਗੱਲ ਕਰਦੇ ਹਾਂ ਨਾ ਜੀ, ਜਿਹੜੇ ਬੱਚੇ ਇੱਥੇ ਲੈਂਡ ਹੋ ਰਹੇ ਨਾ, they know far more than what we did when we first came. ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਦੇ ਨਾਲ, ਉਹ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਤਾਂ ਪਤਾ ਹੀ ਨਹੀਂ, ਤੁਹਾਨੂੰ ਇੱਥੇ 50 ਸਾਲ ਹੋ ਗਏ, do you really know this? You know, ਸਾਨੂੰ ਤੁਹਾਡੇ ਨੂੰ ਕਿਤੇ ਜ਼ਿਆਦਾ ਪਤਾ. ਸਾਡੇ ਕੋਲ ਕੁਐਸਚਨਸ, ਸਾਨੂੰ ਕੋਈ ਨਵਾਂ ਬੰਦਾ ਆ ਕੇ ਕੁਐਸਚਨ ਪੁੱਛਦਾ, ਉਹਨੂੰ ਆਲਰੇਡੀ ਪਤਾ ਕਿ he is looking for something else and we are answering him something else. Yeah, something else. Yeah. So these are some of the changes ਜੋ ਅਸੀਂ ਮੈਂ ਇਹਨੂੰ witness ਕੀਤਾ. So some good, some mediocre. I believe ਕੈਨੇਡਾ ਵੀ ਇੱਕ ਨੋਸ਼ਨ ਹੈਗੀ ਹੈ ਕਿ ਵੀ ਹਾਂ, ਇੱਥੇ ਜਿਹੜਾ ਬੰਦਾ ਮੂਵ ਹੁੰਦਾ ਕੁਆਲਿਟੀ ਆਫ ਲਾਈਫ ਦੇ ਲਈ, 100% ਕੁਆਲਿਟੀ ਆਫ ਲਾਈਫ ਦੇ 3-4 ਲੈਵਲਸ ਨੇ, ਲੇਅਰਸ ਨੇ. ਵਨ ਬੀਇੰਗ ਹਾਊਸਿੰਗ, ਕਿ ਵੀ ਤੁਹਾਨੂੰ ਘਰ ਮਿਲਣਾ ਪਿਆ, ਵੀ ਆਲਰੇਡੀ ਡਿਸਕਸਡ. ਐਜੂਕੇਸ਼ਨ ਨੂੰ ਤੁਸੀਂ ਥੋੜ੍ਹਾ ਜਿਹਾ ਟੱਚ ਕੀਤਾ. ਯੂ ਟਾਕਡ ਅਬਾਊਟ ਦ ਕ੍ਰਾਈਮ ਜਿਹੜਾ ਹੈਗਾ, ਉਹ that's really very, you know,
ਕੰਸਰਨਿੰਗ ਫॉर ਐਵਰੀਬਡੀ। ਕੋਈ ਬੰਦਾ ਨਾਰਮਲੀ ਜਿਹੜਾ ਬੰਦਾ ਸਵੇਰੇ ਕੰਮ ਤੇ ਜਾਂਦਾ ਸ਼ਾਮ ਨੂੰ ਘਰੇ ਆਉਂਦਾ, ਫੈਮਿਲੀ ਮੈਨ ਹੈ, ਹੀ ਡਜ਼ ਨੋਟ ਵਾਂਟ ਟੂ ਹੇਅਰ ਅਬਾਊਟ ਥਿੰਗਸ ਲਾਈਕ ਜੋ ਅੱਜ ਦੀ ਡੇਟ ਦੇ ਵਿੱਚ ਰਿਪੀਟ ਅਫੈਂਡਰਸ ਹੋ ਰਿਹਾ। ਫॉर द sake ऑफ ऑडियंस मैं सिर्फ कुछ फैक्ट्स स्टेट करना चाहूँगा कि भाई ये सिर्फ इंक्रीजिंग फैक्ट्स हैं, आई नो यू ऑलरेडी नो इट, बट जस्ट फॉर द पीपल हु डोंट नो दैट child pornography 52%, fraud 12%, and extortions 35%. You're right. This has been increasing from last 4 years. मेरा क्वेश्चन है कि ਇਹ ਹਰ ਇੱਕ ਬੰਦੇ ਦੀ ਪ੍ਰੋਬਲਮ ਹੈ, ਇਰਰਿਸਪੈਕਟਿਵ ਆਫ ਵਿਚ ਐਵਰ ਪ੍ਰੋਵਿੰਸ ਯੂ ਆਰ। ਐਬਸੋਲੂਟਲੀ ਕਿੰਨਾ ਕੁ ਔਖਾ ਹੈ ਮੌਜੂਦਾ ਸਰਕਾਰ ਦੇ ਲਈ ਇੱਕ ਬਿੱਲ ਪਾਸ ਕਰ ਦੇਣਾ ਕਿ ਬਈ ਰਿਪੀਟ ਅਫੈਂਡਰ ਨੂੰ ਇੱਕ ਸਟ੍ਰਿਕਟ ਪਨਿਸ਼ਮੈਂਟ ਦਿੱਤੀ ਜਾਏਗੀ, ਬਿਕੋਜ਼ 50% ਆਫ ਦ ਪੀਪਲ ਕਮਿਟਿੰਗ ਦ ਕ੍ਰਾਈਮ ਰਿਪੀਟ ਅਫੈਂਡਰਸ, ਦੇ ਆਰ ਰਿਪੀਟ ਅਫੈਂਡਰਸ। ਐਬਸੋ ਉਹ 24 ਘੰਟੇ ਦੇ ਵਿੱਚ ਬੇਲ ਤੋਂ ਬਾਹਰ ਆ ਜਾਂਦੇ ਨੇ, ਜਾਂ ਫਿਰ 24 ਘੰਟੇ ਵੀ ਨਹੀਂ ਲੱਗ ਰਹੇ। ਹਾਂ, ਉਹ ਬੇਲ ਤੋਂ ਬਾਹਰ ਆ ਜਾਂਦੇ ਨੇ, ਐਂਡ ਦੈਨ ਦੇ ਆਰ ਔਨ ਵੈਲ ਔਨ ਸੀਜ਼ਿੰਗ ਇਟ, ਰਾਈਟ? ਹਾਊ ਡੂ ਵੀ ਡੀਲ ਵਿਦ ਇਟ? ਵੀ ਕੈਨ ਨਾਟ ਪਾਸ ਅ ਲਾਅ। ਉਹ ਐਬਸੋਲੂਟਲੀ 100% ਦੇयर ਨੀਡਸ ਟੂ ਬੀ, ਜਿਹੜਾ ਦੇਖੋ ਜਿਹੜੀਆਂ ਪਾਲਿਸੀਜ਼ ਆ ਨਾ ਜੀ, ਦੇ ਨੀਡ ਟੂ ਬੀ ਮਚ ਸਟ੍ਰਿਕਟਰ what they are today. ਜਿਹੜੇ repeat offenders ਆ ਨਾ ਜੀ, ਜਿੰਨਾ ਚੱਕਰ criminals in some cases have more rights than ਜੋ citizens. ਇਹ ਤੁਹਾਡੀਆਂ ਤੁਸੀਂ ਕਾਰ ਥੈਫਟ ਦੀ ਸੁਣੀ ਹੋਣੀ ਜੀ, ਉਹ ਤਾਂ ਤੁਹਾਨੂੰ ਪੁਲਿਸ ਦਾ ਇੱਥੇ ਤੱਕ ਕਹਿਣਾ ਸ਼ੁਰੂ ਕਰ ਦਿੰਦੇ ਵੀ ਚਾਬੀਆਂ ਤੁਸੀਂ ਬਾਹਰ ਹੀ ਰੱਖ ਦਿਓ, ਅਗਰ ਅੰਦਰ ਦਰਵਾਜ਼ੇ ਤੇ ਉਹਨਾਂ ਕਹੇ ਵੀ ਆ ਚੱਕੋ ਚਾਬੀ, ਤੁਹਾਨੂੰ you go enjoy yourself. If you say something, they'll charge you instead. ਜਦੋਂ ਕ੍ਰਿਮੀਨਲ ਨੂੰ ਇਹ ਪਤਾ ਨਾ ਜੀ, there are no severe consequences, they will continue on that pattern. ਜਦੋਂ ਤੁਸੀਂ offenders ਨੂੰ, whether they're first time offenders and particularly ਜਿਹੜੇ repeat offenders ਆ ਨਾ ਜੀ, once they know they're not coming out anytime soon, you will see a shift in crime. ਮੈਂ ਬਹੁਤ ਸਾਲ ਪਹਿਲਾਂ ਜਦੋਂ ਮੈਂ ਟੀਚਿੰਗ ਲਾਈਨ ਦੇ ਵਿੱਚ ਸੀਗਾ ਨਾ, I used to teach at Edmonton Young Offender Center, and you're 100% right. All you see is a revolving door. ਤੁਸੀਂ ਜਦੋਂ ਸਮਰ 'ਚ ਮੈਂ ਪੜ੍ਹਾਉਂਦਾ ਹੁੰਦਾ ਸੀਗਾ ਉੱਥੇ ਜਾ ਕੇ, you see the same people, oh, I'm getting out by in 2 months. Well, 3 months later, they're back up again. Yeah. And ਦੇਖੋ, there are few different layers ਜਦੋਂ ਆਪਾਂ ਕ੍ਰਾਈਮ ਦੀ ਗੱਲ ਕਰਦੇ ਹਾਂ ਨਾ ਜੀ. Whether we believe it or not, 30% of Canadians have mental illness of some sort. 30%. What percentage of these crimes are coming from those people, from mental health issues? That's something we need to take a look at very seriously. Okay, what percentage is that? But irrespective of that, should people be given a proper, if it's a mental health issues, should they be taken care of in that sense? Right. If there are repeat offenders, or ਸਾਨੂੰ ਪਤਾ ਵੀ ਇਹਨੂੰ ਤੁਸੀਂ ਛੱਡਿਆ ਨੇ ਫਿਰ ਮੁੜ ਕੇ ਆਏ ਨਾ, there needs to be better checks and balances in place. ਔਰ ਜਦੋਂ ਕ੍ਰਿਮੀਨਲ ਨੂੰ ਇਹ ਡਰ ਪੈ ਗਿਆ ਨਾ ਜੀ, ਵੀ ਅਸੀਂ ਇੱਕ ਵਾਰੀ ਗਏ ਤਾਂ ਪਤਾ ਨਹੀਂ ਕਦੋਂ ਵਾਪਸ ਬਾਹਰ ਕਦੋਂ ਆਉਣਾ, it will absolutely change. ਇਹ ਵੀ ਪ੍ਰਾਈਮ ਐਗਜ਼ਾਮਪਲ ਦੁਬਈ ਹੈ, ਕਿਉਂਕਿ a lot of immigration is happening in that country, ਲੇਕਿਨ ਉਹਨਾਂ ਦਾ ਜਿਹੜਾ ਰੂਲ ਆਫ ਦ ਲੈਂਡ, ਲਾਅ ਆਫ ਦ ਲੈਂਡ ਹੈ, ਉਹ ਇੰਨਾ ਸਟ੍ਰਿਕਟ ਹੈ ਕਿ ਵੀ nobody's ਕੋਈ ਇੱਡੀ ਹਿੰਮਤ ਨਹੀਂ ਕਰਦਾ ਕਿ ਬਈ ਪੁੱਠੇ ਸਿੱਧੇ ਪੰਗੇ ਲਵੇ, ਜਿੱਦਾਂ ਆਪਾਂ ਇੱਧਰ ਦੇਖਦੇ ਆ। ਉਹਦੇ ਦੇਖੋ ਦੁਬਈ ਦੇ ਇਹਦੇ ਨਾਲ ਡਿਫਰੈਂਸ ਹੈਗਾ ਵੀ ਉੱਥੇ ਯੂ ਆਰ ਨੈਵਰ ਰੀਲੀ ਅ ਪੀਆਰ, you're never really a citizen. At snap of the finger they can put you on the plane and Right. off you go. But there are severe consequences. Right. You're right. ਉੱਥੇ ਜਿਹੜੇ ਦੁਬਈ ਦੇ ਵਿੱਚ ਜਾਂਦੇ ਨਾ ਜੀ, ਟੈਂਪਰੇਰੀ ਵੀਜ਼ਾਸ ਦੇ ਉੱਪਰ ਕੰਮ ਕਰਨ ਲਈ ਹੀ ਜਾਂਦੇ ਆ, ਉਹ ਕੰਮ ਕਰਨ ਲਈ ਹੀ ਜਾਂਦੇ ਆ, they don't expect to live there forever, ਕਿਉਂਕਿ ਉਹਨਾਂ ਨੂੰ ਪਤਾ ਹੀ ਹੈ ਵੀ ਅਸੀਂ ਇੱਥੇ ਪਰਮਾਨੈਂਟਲੀ ਰਹਿ ਹੀ ਨਹੀਂ ਸਕਦੇ. And they also know ਵੀ ਇੱਥੇ very strict law and order, ਵੀ ਕੱਲ੍ਹ ਨੂੰ ਅਸੀਂ ਮਾੜੀ ਜਿਹੀ ਵੀ ਗਲਤੀ ਕੀਤੀ, ਨੈਕਸਟ ਪਲੇਨ ਵੇਟ ਕਰਦਾ, ਉਹਨਾਂ ਨੇ ਸਾਨੂੰ ਘੜੀਸ ਕੇ ਉੱਥੇ ਛੱਡ ਕੇ ਆ ਜਾਣਾ. And that is the fundamental difference. ਇੱਥੇ ਵੀ ਕਈ ਵਾਰੀ ਅਸੀਂ ਗੱਲ ਕਰਦੇ ਹਾਂ ਵੀ can you revoke someone's citizenship? Can you revoke someone's citizenship? Well, it is not easy. ਕਿਉਂਕਿ ਤੁਸੀਂ ਕਿਸੇ ਦੀ ਜਦੋਂ ਇੱਕ ਕੰਟਰੀ ਦੀ ਸਿਟੀਜ਼ਨਸ਼ਿਪ ਲੈਣ ਦੇ ਲਈ, unless some countries like Britain ਲੈ ਲਓ, ਹੋਰ ਕੰਟਰੀਜ਼ ਲੈ ਲਓ, ਜਿੱਥੇ ਤੁਸੀਂ ਦੋਨੋਂ ਹੀ ਪਾਸਪੋਰਟਸ ਜਾਂ ਸਿਟੀਜ਼ਨਸ਼ਿਪਸ ਰੱਖ ਸਕਦੇ ਆ, majority of the country you can't. You cannot be without a nation. Right. You cannot be without a country. So ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ, ਇੱਕ ਟਾਈਮ ਤੇ I remember some policy document coming through, if you falsify documents to become a Canadian citizen, that could be revoked. Should that be on the radar? I think so.
would it give some people at least, ਸੋਚਣ ਲਈ ਮਜਬੂਰ ਕਰਨਗੇ ਕਿ ਬਈ ਇੱਕ ਵਾਰੀ ਮੈਂ ਸਿਟੀਜ਼ਨਸ਼ਿਪ ਲੈ ਲਈ, ਮੈਂ ਜੋ ਮਰਜ਼ੀ ਕਰ ਲਵਾਂ, ਇਟਸ ਮਾਈ ਗੋਡ ਗਿਵਨ ਰਾਈਟ ਨਾਓ। ਆਈ ਥਿੰਕ ਜਦੋਂ ਇਹ ਹੋ ਗਿਆ, ਉਹਨਾਂ ਦੇ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਆ ਗਿਆ ਵੀ ਦੈਟ ਕੁਡ ਬੀ ਰਿਵੋਕਡ। ਕੁਐਸਚਨ ਬਿਕਮਸ ਵੀ ਅਗਰ ਤੁਸੀਂ ਇੱਕ ਕੰਟਰੀ ਦੀ ਸਿਟੀਜ਼ਨਸ਼ਿਪ ਸਰੈਂਡਰ ਕਰ ਦਿੱਤੀ, where are they going to send you? That is the fundamental question. I asked that question to numerous people. Can this happen? Well, okay, then there. But yeah, we are looking at it. But where do you send that individual? ਇੱਕ ਕੰਟਰੀ ਦੇ ਤੂੰ ਸਰੈਂਡਰ ਕਰ ਦਿੱਤੀ, ਉੱਥੇ ਤੁਸੀਂ ਸਿਟੀਜ਼ਨ ਰਾਈਟ ਨਹੀਂ ਰਹਿ ਗਏ। ਉਹਨੂੰ ਤੁਸੀਂ ਇਸ ਕੰਟਰੀ ਦੇ ਇੱਥੇ ਰਹਿ ਗਏ ਆ। What to do with you? So, starting with law and order, making sure the punishments match your crime, and repeat offenders must be put behind bars and for a long time, so they don't come out and start harassing Joe public. ਆਮ ਸ਼ੋਰ ਜਿਹੜਾ ਕਰੰਟ ਗਵਰਨਮੈਂਟ ਅੱਜ ਦੀ ਡੇਟਸ ਦੇ ਵਿੱਚ ਇੱਕ ਬੈਕਫੁੱਟ 'ਤੇ ਹੋਈ ਹੈ। ਫੋਰ ਐਗਜ਼ਾਮਪਲ, ਦ ਬਿਗੇਸਟ ਐਗਜ਼ਾਮਪਲ ਇਜ਼ ਦ ਇਮੀਗ੍ਰੇਸ਼ਨ। ਮਿਸਟਰ ਟਰੂਡੋ ਜਸਟ ਰਿਲੀਜ਼ਡ ਅ ਵੀਡੀਓ ਲਾਈਕ ਅ ਵੀਕ ਬੈਕ ਕਿ ਬਈ ਇਮੀਗ੍ਰੇਸ਼ਨ ਹੁਣ ਆਪਾਂ ਘੱਟ ਕਰਾਂਗੇ, ਐਂਡ ਜਦੋਂ ਆਪਾਂ ਘੱਟ ਕਰਾਂਗੇ ਤੇ ਜਿਹੜੀ ਪ੍ਰੋਬਲਮ ਹੈ ਇਟ ਵਿਲ ਬੈਲੈਂਸ ਇਟਸੈਲਫ। ਜਿਹੜੀ ਇਹਨਾਂ ਦੀ ਟਰਮ ਹੈ ਬੈਲੈਂਸ ਇਟਸੈਲਫ, ਮੈਂ ਪਹਿਲੇ ਵੀ ਸੁਣੀ ਇਹਨਾਂ ਦੇ ਮੂੰਹ ਤੋਂ ਜਦੋਂ ਇਹਨਾਂ ਅਜਿਤ ਜਾਨ ਭਜਪਾ। ਉਸ ਤੋਂ ਪਹਿਲਾਂ ਮੇਰਾ ਕੰਸਰਨ ਹੈ ਕਿ ਵੀ ਠੀਕ ਹੈ, ਜਦੋਂ ਬੈਂਕ ਆਫ ਕੈਨੇਡਾ ਦੇ ਜਿਹੜੇ ਗਵਰਨਰ ਨੇ ਕਿਹਾ ਸੀਗਾ ਕਿ ਵੀ ਆਪਾਂ ਰੇਟ ਕੱਟ ਕਰ ਰਹੇ ਹਾਂ, ਯੂ ਗਾਇਜ਼ ਗੋ ਬਾਏ ਸਟਫ, ਵੀ ਆਰ ਨਾਟ ਗੋਇੰ ਟੂ ਇਨਕਰੀਜ਼ ਇਟ। ਐਂਡ ਉਸ ਤੋਂ ਬਾਅਦ ਕਿੰਨਾ ਜੋ ਸਾਰਾ ਮਾਰਕੀਟ ਦੇ ਵਿੱਚ ਕੀ ਹੋਇਆ ਆਪਾਂ ਸਾਰਿਆਂ ਨੇ ਦੇਖਿਆ। ਉਸ ਤੋਂ ਬਾਅਦ ਆਨਰੇਬਲ ਮਿਨਿਸਟਰ ਨੇ ਵੀ, ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਕਿਹਾ ਸੀਗਾ ਕਿ ਵੀ ਆਪਾਂ ਕ੍ਰਿਮੀਨਲ ਚੈੱਕਸ ਕਰਦੇ ਹਾਂ ਸਟੂਡੈਂਟ ਵੀਜ਼ਾਸ ਦੇ। ਦ ਰੀਜ਼ਨ ਆਮ ਬ੍ਰਿੰਗਿੰਗ ਅਪ ਇਜ਼ ਕਿ ਇਹ ਸਾਰੀਆਂ ਸਟੇਟਮੈਂਟਸ ਨੇ ਵੀ ਲੇਟਰ ਫਾਊਂਡ ਆਊਟ ਨਾਟ ਟੂ ਬੀ ਟਰੂ। ਇੱਕ ਟਰੈਕ ਹੈਗਾ ਜਿਹੜਾ ਸਾਨੂੰ ਪ੍ਰੂਫ ਮਿਲਦਾ ਰਿਹਾ ਕਿ ਅੱਛਾ ਯਾਰ ਇੱਦਾਂ ਗੱਲ ਹੁੰਦੀ ਹੈ। ਇਮੀਗ੍ਰੇਸ਼ਨ, ਹਾਊ ਡੂ ਆਈ ਟਰਸਟ ਨਾਓ ਕਿ ਬਈ ਹਾਂ ਇਹ ਇਮੀਗ੍ਰੇਸ਼ਨ ਘੱਟ ਕਰ ਦੇਣਗੇ, ਐਂਡ ਆਉਂਦੇ ਸਾਲ ਜਦੋਂ ਚੇਂਜ ਹੁੰਦਾ ਹੈ ਐਂਡ ਜੋ ਵੀ ਹੁੰਦਾ ਹੈ, ਵੀ ਡੋਂਟ ਨੋ ਵਾਟਸ ਗੋਇੰ ਟੂ ਹੈਪਨ ਆਫਟਰ ਦ ਇਲੈਕਸ਼ਨਸ, ਦੁਬਾਰਾ ਇਹ ਚੀਜ਼ਾਂ ਨਹੀਂ ਸ਼ੁਰੂ ਕਰੋ। ਦੇਖੋ, ਅਗਰ ਆਪਾਂ ਇਹ ਤੋਂ ਪਿੱਛੇ ਜਾਂਦੇ ਹਾਂ ਨਾ ਜੀ, it didn't just happen all of a sudden. They have been under pressure for a long time. UN ਦੇ ਵਿੱਚ ਉਹਨਾਂ ਨੇ ਇੱਕ ਸਟੇਟਮੈਂਟ ਦਿੱਤਾ ਸੀ, Canada's temporary foreign worker program is a grounds for contemporary slavery. Yeah, I heard that news usually. So minister at the time ਕਹਿੰਦਾ ਵੀ although I agree with the immigration ਦੀ ਜਿਹੜੀ issues ਹੈਗੇ ਆ, but I don't agree with that state. ਇਹਨਾਂ ਨੇ ਐਗਜ਼ਾਮਪਲਸ ਕੀ ਦਿੱਤੀਆਂ ਵੀ ਅਗਰ ਅਸੀਂ ਇਹਨਾਂ ਨੂੰ ਕੱਟ ਕਰ ਦਿੱਤਾ ਰਾਈਟ ਅਵੇ, ਜਿਹੜਾ ਤੁਹਾਡਾ ਪ੍ਰੋਡਿਊਸ ਹੈਗੇ ਆ, ਫਾਰਮ ਵਰਕਰਸ ਹੈਗੇ ਆ, ਯੂ ਵਿਲ ਸੀ ਅ ਲਾਰਜਰ ਬਿਲਸ ਔਨ ਦੈਟ। ਕਿਤੇ ਨਾ ਕਿਤੇ ਫਿਰ ਇਹਨਾਂ ਨੇ ਇਸ ਗੱਲ ਨੂੰ ਰੈਕੋਗਨਾਈਜ਼ ਕੀਤਾ ਵੀ ਯੈਸ ਵੀ ਹੈਵ ਗੋਨ ਰੋਂਗ, ਔਰ ਆਲ ਆਫ ਅ ਸਡਨ ਦੇ ਸਟਾਰਟ ਮੇਕਿੰਗ ਮੈਸਅਪਸ। ਹੁਣ ਇਹ ਜਿੰਨੇ ਇਹ ਕੱਟਸ ਲਗਾ ਰਹੇ ਆ ਨਾ ਜੀ, ਜਿਸ ਲੈਵਲ ਦੇ ਇਹ ਕੱਟਸ ਲਗਾ ਰਹੇ ਆ, ਮਿਲੀਅਨ ਤੋਂ ਤੁਸੀਂ 300,000 ਲਗਾ ਦਿੱਤਾ, ਤੁਸੀਂ ਜਿਹੜੀਆਂ ਈਸਟਰਨ ਇੰਸਟੀਟਿਊਸ਼ਨਸ ਹੈਗੀਆਂ, ਪੋਸਟ ਸੈਕੰਡਰੀ ਇੰਸਟੀਟਿਊਸ਼ਨਸ ਹੈਗੀਆਂ, ਉੱਥੇ ਉਹਨਾਂ ਦੇ ਤੁਸੀਂ ਮੇਜਰ ਕੋਟਾਸ ਕੱਟ ਬੈਕ ਕਰ ਦਿੱਤੇ ਇਨ ਟਰਮਸ ਆਫ ਸਟੂਡੈਂਟ ਪਾਪੂਲੇਸ਼ਨ। ਤੁਸੀਂ ਉਹਨਾਂ ਨੂੰ ਅਦਰ ਅਲਬਰਟਾ ਐਜ਼ ਐਨ ਐਗਜ਼ਾਮਪਲ, ਇਹਨਾਂ ਨੂੰ ਤੁਸੀਂ ਦੇਣੇ ਸ਼ੁਰੂ ਕਰ ਦਿੱਤੇ। ਆਰ ਵੀ ਰੈਡੀ ਐਜ਼ ਅ ਪ੍ਰੋਵਿੰਸ? 2 ਲੱਖ ਬੰਦਾ ਇੱਥੇ ਪਿਛਲੇ ਸਾਲ ਅਸੀਂ ਨੈਟ ਕਰ ਗਏ, 200,000 ਪੀਪਲ ਵੀ ਗੇਨਡ ਲਾਸਟ ਈਅਰ। ਇਸ ਅਲਬਰਟਾ ਰੈਡੀ? ਜਿਹੜੀ ਇਹਨਾਂ ਨੇ ਕਾਲ ਪੁੱਟ ਆਊਟ ਕੀਤੀ ਨਾ ਸੀ ਜੀ, ਕਮ ਹੀਅਰ ਅਲਬਰਟਾ ਕਾਲਿੰਗ, ਤੁਸੀਂ ਯੂਨੀਵਰਸਿਟੀ ਕੋਲੰਬੀਆ ਤੋਂ ਆ ਰਹੇ ਆ, ਤੁਸੀਂ ontario ਤੋਂ ਆ ਰਹੇ ਆ, particularly ਟੋਰਾਂਟੋ, ਇਹਨਾਂ ਏਰੀਆਸ ਤੋਂ ਤੁਸੀਂ ਆ ਰਹੇ ਆ, ਇੱਕ ਘਰ ਵੇਚ ਕੇ ਤੁਸੀਂ 2 ਲੈ ਸਕਦੇ, right? So are we ready? Well, the answer is no, we're not. We don't have the infrastructure, we don't have the resources, we don't have the medical professionals. These are all issues which come up with all of this in mass, whether they're migration or they're immigration, ਜਦੋਂ it's not thoughtfully carried through. That's where the issue is. So do you think ਕਿ ਜੇ ਇਸ ਇਮੀਗ੍ਰੇਸ਼ਨ ਦੇ ਵਿੱਚ ਇਹਨਾਂ ਨੇ ਸਕਿਲਫੁਲ ਇਮੀਗ੍ਰੇਸ਼ਨ ਕੀਤੀ ਹੋਊਗੀ, ਜ਼ਿਆਦਾ ਡਾਕਟਰਸ ਆਏ ਹੁੰਦੇ, ਜ਼ਿਆਦਾ ਇੰਜੀਨੀਅਰਸ ਆਏ ਹੁੰਦੇ, ਐਂਡ ਉਹਨਾਂ ਨੂੰ ਇੱਧਰ ਆ ਕੇ ਇੰਨਾ ਟਾਈਮ ਨਾ ਲੱਗਦਾ ਆਪਣੀ ਪ੍ਰੈਕਟਿਸ ਸ਼ੁਰੂ ਕਰਨ,
ਤੇ ਸਿਨਾਰੀਓ ਕੈਨੇਡਾ ਦਾ ਥੋੜਾ ਡਿਫਰੈਂਟ ਹੋ। ਦੇਖੋ ਜਿਹੜੀ ਬੀਇੰਗ ਸਿਲੈਕਟਿਵ ਐਂਡ ਬੀਇੰਗ ਪ੍ਰੋਪਰਲੀ ਫੋਰਕਾਸਟਿੰਗ ਜੋ ਸਾਡੀਆਂ ਨੀਡਸ ਹੈਗੀਆਂ ਨਾ ਜੀ, ਇਟਸ ਆਲਵੇਜ਼ ਬੈਨੀਫਿਸ਼ਲ। Can the problem be resolved right now, today? The answer is yes. How do you do it? Well, ਇੱਥੇ ਇੰਨੇ ਸਾਰੇ medical professionals, let's take that as an example. Can they recognize their foreign credentials? The answer is yes. Yes, okay. The governments need to have a backbone to say, okay, we're going to do this. Can you fast track it? The answer is yes. ਅਸੀਂ ਹੁਣ ਮੇਜਰ ਸ਼ੋਰਟੇਜ ਇੱਥੇ ਰੂਰਲ, ਲੈਟਸ ਯੂਜ਼ ਅਲਬਰਟਾ ਐਜ਼ ਐਨ ਐਗਜ਼ਾਮਪਲ, ਈਵਨ ਕੈਨੇਡਾ ਰੂਰਲ, ਜਿਹੜੀ ਰੂਰਲ ਕਮਿਊਨਿਟੀਜ਼ ਹੈਗੀਆਂ ਨੇ, ਦੇ ਆਰ ਹਰਟਿੰਗ, ਦੇ ਆਰ ਸਫਰਿੰਗ ਇਸ, ਕਿ ਦੇ ਨੀਡ ਸਮਥਿੰਗ, ਦੇ ਨੀਡ ਇਟ ਨਾਓ। Well, there are so many professionals here, why can we not utilize their skills? It's not that we're not spending enough money on it. I don't, ਇੱਥੇ ਜਿਹੜੀ ਸਾਡੀ ਅਲਬਰਟਾ ਦੀ ਆ, we're spending huge amount of money on public health. But are we happy? The answer is no. ਹਰ ਬੰਦਾ ਕੰਪਲੇਂਟ ਕਰਦਾ, ਤੁਸੀਂ ਐਮਰਜੈਂਸੀ ਜਾਓ, ਤੁਸੀਂ 10 ਘੰਟੇ ਵੇਟ ਕਰੀ ਜਾਂਦੇ ਆ, 12 ਘੰਟੇ ਵੇਟ ਕਰੀ ਜਾਂਦੇ ਆ, ਕਿਸੇ ਨੂੰ ਤੁਹਾਨੂੰ ਫੈਮਿਲੀ ਡਾਕਟਰ ਤੁਹਾਨੂੰ ਮਿਲ ਨਹੀਂ ਰਿਹਾ, ਕਿਤੇ ਤੁਸੀਂ ਚਲੇ ਜਾਂਦੇ ਆ, you're scared to get sick. ਜੀ ਜੀ। Right? So, can the problem be resolved? Yes. The government needs to have a backbone to stand up to some of these associations and regulatory body and say, hey, look, ਹੁਣ ਇੱਥੇ ਅਲਬਰਟਾ ਇੱਕ ਬਿੱਲ ਲੈ ਕੇ ਆ ਰਿਹਾ ਸੀ, ਜਿਹੜਾ ਕਿ ਕੰਸਲਟਿੰਗ ਫੋਰਨ ਟ੍ਰੇਡ ਮਿਨਿਸਟਰ। ਮੈਂ ਕਿਹਾ, ਹੋਲੀ ਸਮੋਕਸ, ਦਿਸ ਬਿਲ's been consulted to death. ਜਿਹੜਾ ਟੌਪਿਕ ਹੈ, it's been consulted to death. Why you keep consulting it? You give the organization, say, okay, these are the regulatory bodies, ਤੁਹਾਨੂੰ ਅਸੀਂ 3 ਮਹੀਨੇ ਦਿੱਤੇ. You either come up with a solution or else we will propose one for you. You will see the result. ਅਗਰ ਆਪਾਂ ਗੱਲ ਕਰਦੇ ਹਾਂ ਨਾ ਜੀ ਵੀ they're underpaid, ਦੇਖੋ every single ਜਿਹੜਾ ਇੱਥੇ family doctors ਲੈ ਲਓ as an example, they're private businesses. They have the right to make money. They also have the right to find efficiencies in the system. As a government, we need to be mindful of that. So are we doing that? The answer is no. That's why we're hurting the way we are today. ਜੀ। ਹਾਊ ਤੁਹਾਨੂੰ ਕੀ ਲੱਗਦਾ ਜਿਹੜੀ ਕੋਲੀਸ਼ਨ ਗਵਰਨਮੈਂਟ ਚੱਲ ਰਹੀ ਹੈ, ਬਿਕਾਜ਼ ਵੀ ਆਰ ਰਾਈਟ ਨਾਓ ਟਾਕਿੰਗ ਅਬਾਊਟ ਦ ਕਰੰਟ ਗਵਰਨਮੈਂਟ ਹੋਗੀ, ਹਾਊ ਉਹ ਕੈਨੇਡਾ ਦੇ ਲਈ, ਹਾਊ ਇਜ਼ ਇਟ ਟਰਨਿੰਗ ਆਊਟ ਟੂ ਬੀ ਫॉर ਕੈਨੇਡਾ? ਦ ਰੀਜ਼ਨ ਬੀਇੰਗ ਕਿ ਇੱਕ ਦਿਨ ਮਿਸਟਰ ਸਿੰਘ ਟਵਿੱਟਰ 'ਤੇ ਮਿਸਟਰ ਟਰੂਡੋ ਦੇ ਅਗੇਂਸਟ ਟਵੀਟ ਕਰਦੇ ਨੇ, ਅਗਲੇ ਦਿਨ ਫਿਰ ਉਹ ਦੋਨੋਂ ਮਤਲਬ ਉਹ ਆਪਣੀ ਸਪੋਰਟ ਵਾਪਸ ਵੀ ਨਹੀਂ ਲੈਂਦੇ, ਉਹਨਾਂ ਨੇ ਨਾਲ ਵੀ ਰਹਿਣਾ, ਅਤੇ ਇੱਕ ਹਿਸਾਬ ਦੇ ਨਾਲ ਉਹਨਾਂ ਦੇ ਨਾਲ ਇੱਕ ਨਾਖੁਸ਼ੀ ਵੀ ਜ਼ਾਹਿਰ ਕਰਦੇ ਨੇ। ਮੈਨੂੰ ਥੋੜ੍ਹਾ ਜਿਹਾ ਇੱਕ ਅਨਸੀਰੀਅਸਨੈਸ ਹੀ ਲੱਗਦੀ ਹੈ ਇੱਕ ਕੈਨੇਡੀਅਨ ਦੇ ਤੌਰ 'ਤੇ ਦੇਖਾਂ, ਤੇ ਕਿ ਬਈ ਮੈਨੂੰ ਗਵਰਨਮੈਂਟ 'ਤੇ ਇੱਕ ਕੁਐਸਚਨ ਮਾਰਕ ਜਿਹਾ ਲੱਗਦਾ ਕਿ ਬਈ ਇਹ ਕੰਮ ਕਿੱਦਾਂ ਕਰਦੇ ਪਏ ਨੇ। ਹਾਊ ਇਜ਼ ਇਟ beneficial for the government? ਦੇਖੋ, it's never beneficial for Canadians ਜਦੋਂ ਵੀ ਕੋਈ ਵੀ coalition government ਹੁੰਦੀ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੋ ਤੁਸੀਂ ਮਿਸਟਰ ਸਿੰਘ ਦੀ ਗੱਲ ਕੀਤੀ ਨਾ ਜੀ, NDP ਦੀ ਆਪਾਂ ਗੱਲ ਕਰ ਰਹੇ ਨਾ ਜੀ, they had the best time of their lives. ਉਹਦਾ ਰੀਜ਼ਨ ਹੈਗਾ ਵੀ ਜਿਹੜੇ ਬਿੱਲ ਉਹਨਾਂ ਨੇ ਪਾਸ ਕਰਵਾਏ ਨਾ ਜੀ, whether it's pharmacare, whether it's dental care and some of the other social programs, ਇਹ ਰੈਗੂਲਰ ਜੇ ਅਗਰ ਲਿਬਰਲ ਦੀ ਮੈਜੋਰਟੀ ਸਰਕਾਰ ਹੁੰਦੀ, ਇਹ ਮੋਰ ਦੈਨ ਲਾਈਕਲੀ ਨਹੀਂ ਸੀ। ਸੋ ਹੁਣ ਤੁਸੀਂ ਦੇਖਿਆ ਹੋਣਾ ਵੀ ਆਹ $250 ਦੇ ਜਿਹੜੇ ਚੈੱਕ ਉਹ ਕਹਿ ਰਹੇ ਆ, ਉਹ ਇੱਕ ਰਾਤ ਨੂੰ ਤਾਂ ਕਹਿ ਦਿੰਦੇ ਵੀ ਮੈਂ ਨਹੀਂ ਸਪੋਰਟ ਕਰਨੀ, ਸਵੇਰੇ ਉੱਠ ਕੇ ਕਹਿ ਦਿੰਦੇ ਵੀ ਹਾਂਜੀ ਨਹੀਂ ਮੈਂ ਤਾਂ ਕਰੂੰਗਾ, ਪ੍ਰੋਵਾਈਡ ਡੂ ਦਿਸ ਐਂਡ ਦਿਸ, ਐਟ ਦੀ ਐਂਡ ਦੇ ਮੇਕ ਸਮ ਸੋਰਟ ਆਫ ਅ ਡੀਲ ਜੀ। ਸੋ ਹਾਊ ਬੈਨੀਫਿਸ਼ੀਅਲ ਇਜ਼ ਇਟ for Canada as a whole? It's not. ਕੋਈ ਵੀ ਜਦੋਂ minorities ਦਿਖਾ ਰਿਹਾ ਨਾ ਜੀ, unless you have a very strong leader of the party who's willing to negotiate principally based on the principle, be whether it's a conservative or the liberal, be ਸਾਡੇ conservative principles call for this. This is what we're willing to do. This is not what we're not willing to do. Not for the sake of carrying on your power. ਕਿਉਂਕਿ ਕਿਤੇ ਨਾ ਕਿਤੇ ਅਗਰ ਆਪਾਂ ਮਿਸਟਰ ਸਿੰਘ ਦੀ ਗੱਲ ਕਰਦੇ ਹਾਂ ਨਾ ਜੀ, ਲਿਬਰਲ ਸਰਕਾਰ ਵੀ ਉਨੀ ਗਿਲਟੀ ਆ, ਕਿਉਂਕਿ ਅਗਰ ਤੁਸੀਂ ਅਗਰੀ ਨਹੀਂ ਕਰਦੇ ਉਹਨਾਂ ਦੇ ਨਾਲ, NDP ਦੇ ਨਾਲ, ਤੁਹਾਡੀਆਂ ਪਾਲਿਸੀਜ਼ ਮੈਸ਼ ਨਹੀਂ ਕਰਦੀਆਂ, ਤੁਹਾਡੀ ਇਡੀਓਲੋਜੀਕਲੀ ਯੂ ਡੋਂਟ ਮੈਸ਼, ਦੈਨ ਵਾਈ ਡੂ ਯੂ ਵਾਂਟ ਦੈਟ ਮੈਰਿਜ ਜੀ? ਵਾਈ ਵੁੱਡ ਯੂ ਨਾਟ ਐਂਡ? ਹੁਣ ਤੁਸੀਂ ਇਹਨਾਂ ਨੇ ਦੇਖਿਆ ਹੋਣਾ ਵੀ ਇਹਨਾਂ ਨੇ ਜਿਹੜਾ ਇੱਕ ਐਗਰੀਮੈਂਟ ਆ, ਦੇ ਰਿਪ ਐਂਡ ਸ਼੍ਰੈਡ ਦੀ ਐਗਰੀਮੈਂਟ, ਵਾਟ ਡਜ਼ ਦੈਟ ਰੀਅਲੀ ਮੀਨ? ਇਹ ਤਾਂ ਡਰਾਮਾ ਹੈ ਇੱਕ ਕਿਸਮ ਦਾ।
ਵੀ ਤੁਸੀਂ ਇੱਕ ਡਰਾਮਾ ਜਿਹਾ ਕਰਕੇ ਦਿਖਾ ਦਿੱਤਾ ਕਿਉਂਕਿ ਤੁਹਾਡੀਆਂ ਬਾਈ ਇਲੈਕਸ਼ਨਸ ਹੋ ਰਹੀਆਂ ਸੀਗੀਆਂ, ਯੂ ਵਾਂਟਡ ਟੂ ਸ਼ੋ ਵੀ ਵੀ ਆਰ ਅ ਸਟੈਂਡ ਅਲੋਨ ਇੰਡੀਪੈਂਡੈਂਟ ਪਾਰਟੀ, ਬਟ ਨੌਨਸੈਂਸ। ਨੈਕਸਟ ਡੇ ਤੁਸੀਂ ਫਿਰ ਸਟੇਟਮੈਂਟ ਹੋ ਦਿੰਦੇ, ਰਾਤ ਨੂੰ ਤਾਂ ਤੁਸੀਂ ਉਹਦੇ ਆਫਿਸ ਦੇ ਮੂਹਰੇ ਜਾ ਕੇ ਪ੍ਰੋਟੈਸਟ ਕਰ ਰਹੇ ਆ, ਨੈਕਸਟ ਡੇ ਯੂ ਆਰ ਸਪੋਰਟਿੰਗ ਦ ਸੇਮ ਇੰਡੀਵਿਜੂਅਲ, ਹਾਊ ਡਜ਼ ਦੈਟ ਵਰਕ? ਇਟ ਡਜ਼ਨਟ। ਸਰਕਾਰ ਦੇਖੋ ਕੋਈ ਵੀ ਹੋਵੇ, I used specifically said ਵੀ ਅਗਰ ਪ੍ਰਿੰਸੀਪਲ ਲੀਡਰ ਹੈਗਾ, you know, ਕਿਸੇ ਵੀ ਪਾਰਟੀ ਦਾ, and they stand on those principles and negotiate with the other ਜਿਹੜੇ elected officials ਹੈਗੇ on policy by policy and whether the ਸਰਕਾਰ stays or not, that's what needs to happen, that's what should have happened। ਜੋ ਤੁਸੀਂ ਵੀ ਨਹੀਂ ਕਰਨਾ ਸ਼ੁਰੂ ਕਰ ਦਿੰਦਾ, ਫਿਰ ਤਾਂ ਲਿਬਰਲ ਤੇ ਤਾਂ ਐਨਡੀਪੀ 'ਚ ਫਰਕ ਹੀ ਰਹਿ ਰਿਹਾ, right? So this is in a nutshell, ਕੋਈ ਵੀ ਜਿਹੜੀਆਂ minorities ਸਰਕਾਰਾਂ ਨੇ, unless you have a strong willful leader, they're not good for the country। ਨਰੇਸ਼ ਜੀ, ਤੁਹਾਡੇ ਨਾਲ ਗੱਲ ਕਰਕੇ ਮੈਨੂੰ ਇੱਕ ਚੀਜ਼ ਦਾ ਅੰਦਾਜ਼ਾ ਆਇਆ ਕਿ ਨਾ ਇੱਕ ਯੂ ਆਲਸੋ ਐਗਰੀ ਕਿ ਬਈ ਇੱਕ ਨਾ ਬੜਾ ਨੈਗੇਟਿਵ ਸੈਂਟੀਮੈਂਟ ਹੈ ਥਰੂ ਆਊਟ ਕੈਨੇਡੀਅਨਸ ਕਿ ਬਈ ਕੀ ਜਾਏਗਾ। ਤੁਸੀਂ ਮੈਨੂੰ 4-5 ਗੱਲਾਂ ਦੇ ਜਿਹੜੇ ਮੇਰੇ ਕੁਐਸਚਨ ਦਾ ਸਵਾਲ ਦਾ ਆਨਸਰ ਦਿੱਤਾ, ਮੈਨੂੰ ਲੱਗਿਆ ਕਿ ਇਸ ਕੰਟਰੀ ਦਾ ਕੁਝ ਹੋ ਸਕਦਾ। 100%, absolutely, we live in the best country in the world, absolutely। So how do we pass on to ਕਿ ਵੀ ਜਿਹੜਾ ਬੰਦਾ ਉਮੀਦ ਛੱਡ ਚੁੱਕਿਆ ਹੈ। ਮੈਂ ਨਹੀਂ ਕਹਿ ਰਿਹਾ, ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ ਪਿਆ, ਠੀਕ ਹੈ। ਇੱਕ ਬੰਦੇ ਦੇ ਨਾਲ ਗੱਲ ਕਰਕੇ ਇੱਕ ਵਾਈਬ ਹੁੰਦੀ ਹੈ, ਤੁਹਾਡੀ ਨੌਲੇਜ, ਯੂ ਹੈਵ ਅ ਵੈਰੀ ਡੀਪ ਨੌਲੇਜ ਆਫ ਸਟਫ ਵਾਟਸ ਗੋਇੰਗ ਔਨ ਇਨ ਦ ਕੰਟਰੀ, ਅਤੇ ਇੱਕ ਇਨਫੋਰਮਡ ਓਪੀਨੀਅਨ ਬਣਾਉਣ ਦੇ ਲਈ ਜਿਹੜੇ ਬੰਦੇ ਨੂੰ ਨੌਲੇਜ ਹੁੰਦੀ ਹੈ, ਤੁਹਾਡੇ ਨਾਲ ਗੱਲ ਕਰਕੇ ਪਤਾ ਲੱਗਦਾ। ਵਾਟ ਡੂ ਯੂ ਵਾਂਟ ਟੂ ਸੇ ਟੂ ਪੀਪਲ ਹੂ ਆਰ ਥਿੰਕਿੰਗ ਆਫ ਲਾਈਕ ਬ੍ਰੇਨ ਡਰੇਨ ਕੈਨੇਡਾ ਦੀ ਇੱਕ ਬਹੁਤ ਵੱਡੀ ਚੀਜ਼ ਹੈਗੀ ਜਿਹੜੀ ਹੋ ਰਹੀ ਹੈ, ਵੱਧਦੀ ਜਾ ਰਹੀ ਹੈ। ਵਾਟ ਡੂ ਯੂ ਵਾਂਟ ਟੂ ਸੇ ਟੂ ਪੀਪਲ ਹੂ ਆਰ ਥਿੰਕਿੰਗ ਟੂ ਮੂਵ ਆਊਟ ਆਫ? ਦੇਖੋ, what I say is never lose hope, that brighter days are about to come। ਕਿਉਂਕਿ ਜੋ ਆਪਾਂ ਕਰੰਟ ਸਿਚੁਏਸ਼ਨਸ ਦੇਖ ਰਹੇ ਹਾਂ ਨਾ ਜੀ, without really getting political about this here, there will be a change in the government। ਕਿਉਂਕਿ you never say for sure, Right। ਕਿਉਂਕਿ elections are elections and people's minds are people's minds। ਪਰ ਅੱਜ ਦੀ ਡੇਟ ਦੇ ਵਿੱਚ ਨਾ ਦੀ 2-3 ਮੇਜਰ ਇਸ਼ੂਜ਼ ਜਿਹੜੇ ਆਪਾਂ ਡਿਸਕਸ ਕੀਤੇ ਆ, they are on top of people's radars। Affordability is a huge issue, crime is a huge issue। ਜਿਹੜੀ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਨਾ ਜੀ, 2-3 ਜਿਹੜੇ ਮੇਜਰ, ਉਹ ਹਰ ਬੰਦੇ ਨੂੰ ਨੋਰਮਲ ਡੇ ਟੂ ਡੇ ਲਾਈਫ ਜਦੋਂ ਬੰਦਿਆਂ ਦੀ ਇੰਟਰਪਟ ਹੋਣੀ ਸ਼ੁਰੂ ਹੋ ਜਾਂਦੀਆਂ ਨੇ ਜੀ, ਪੀਪਲ ਲੁੱਕ ਫॉर ਚੇਂਜ। ਜਦੋਂ ਤੁਹਾਡੀ ਡੇ ਟੂ ਡੇ ਲਾਈਫ 'ਚ ਅਗਰ ਤੁਹਾਨੂੰ ਇੰਪੈਕਟ ਨਹੀਂ ਨਾ ਹੋ ਰਿਹਾ, ਯੂ ਡੋਂਟ ਮਾਈਂਡ। ਜਦੋਂ ਤੁਹਾਡੀ ਡੇ ਟੂ ਡੇ ਲਾਈਫ ਇੰਟਰਪਟ ਹੋਣੀ ਸ਼ੁਰੂ ਹੋ ਜਾਂਦੀ ਆ, whether they are through crime, whether they are through immigration, whether through housing, whether they are through affordability, then average ਜਿਹੜਾ ਇੰਡੀਵਿਜੂਅਲ ਹੈਗਾ ਨਾ ਜੀ, ਜਿਹੜਾ ਵੋਟਰ ਹੈਗਾ, they wake up, they look for change regardless of the government of the day, they look for change। and I think we need to be hopeful, we need to look for a better future, ਕਿਉਂਕਿ ਅਸੀਂ best resourced country ਦੇ ਵਿੱਚ ਰਹਿ ਰਹੇ ਹਾਂ, which is extremely well recognized। ਉਹਦੀ ਸਾਰੇ ਆਪਾਂ immigrants, ਸਾਡੇ parents ਆਏ, ਕਿਸੇ ਦੇ forefathers ਆਏ, whether few generations ago, you all came here for better life। Could that better life return back to Canada? Absolutely, I'm absolutely hopeful, and I'm very sure, and this is my message to the audience, please do not lose hope, better days will come। You need to think this through, change will happen, change only happens when people want that to happen, and I think people today have that thinking, ਵੀ ਉਹਨਾਂ ਦੀ ਇਹ desire ਆ, they want to change। ਜਾਣ ਤੋਂ ਪਹਿਲਾਂ ਸਰ ਇੱਕ ਲਾਸਟ ਇੱਕ ਪਰਸਨਲ ਕੁਐਸਚਨ ਮੈਂ ਯੂਜੂਲੀ ਹਰ ਇੱਕ ਬੰਦੇ ਨੂੰ ਪੁੱਛਦਾ ਜਿਹੜਾ ਮੇਰੇ ਤੋਂ ਉਹ ਉਮਰ 'ਚ ਵੱਡਾ ਹੁੰਦਾ ਹੈ, ਸਿਆਣਾ ਹੁੰਦਾ ਡੈਫੀਨੇਟਲੀ। ਤੁਸੀਂ ਕੈਨੇਡਾ ਦੇ ਵਿੱਚ ਆਪਣੀ ਫੈਮਿਲੀ ਰੇਜ਼ ਕੀਤੀ ਹੈ, ਠੀਕ ਹੈ, ਕੋਈ ਟਿਪ ਜਾਂ ਕੋਈ ਸੁਝਾਅ ਜਿਹੜੇ ਯੰਗਰ ਫਾਦਰਸ ਨੇ, ਦੇ ਆਰ ਟਰਾਈਂਗ ਟੂ ਰੇਜ਼ ਦੇਅਰ ਫੈਮਿਲੀ, ਹਾਊ ਯੂ ਬੈਲੈਂਸ ਦੈਟ ਵਰਕ ਐਂਡ ਫੈਮਿਲੀ ਟਾਈਮ, ਉਹ ਕਿੱਦਾਂ ਕਰਦੇ ਹੋ ਤੁਸੀਂ? ਕਿਉਂਕਿ ਅੱਜ ਦੀ ਡੇਟ ਦੇ ਵਿੱਚ ਤੇ ਸਾਨੂੰ ਇਹ ਹੁੰਦਾ ਕਿ ਆਪਾਂ ਕੰਮ ਕਰ ਲਈਏ, ਅੱਛਾ, ਤੇ ਇਟਸ ਜਸਟ ਆਪਾਂ ਜਗਲ ਕਰਦੇ ਰਹਿੰਦੇ ਹਾਂ ਫੈਮਿਲੀ ਟਾਈਮ ਜਾਂ ਕੰਮ। ਹਾਊ ਡਿਡ ਯੂ ਮੈਨੇਜ? ਦੇਖੋ, ਵੀ ਆਲ ਸਟਰਗਲਡ, ਅਸੀਂ ਵੀ 2 ਜੌਬਾਂ ਕੀਤੀਆਂ, ਮੇਰੀ ਵਾਈਫ ਨੇ ਵੀ 2 ਜੌਬਾਂ ਕੀਤੀਆਂ, ਸਾਡਾ ਗੁੱਡ ਫੋਰਚੂਨ ਸੀਗੀ ਵੀ ਵੀ ਲਿਵਡ ਇਨ ਅ ਜੁਆਇੰਟ ਫੈਮਿਲੀ ਐਟ ਦ ਟਾਈਮ। ਪਰ ਜਿਹੜਾ ਫੈਮਿਲੀ ਟਾਈਮ ਹੈ ਨਾ ਜੀ, ਦੈਟ ਵਿਲ ਨੈਵਰ ਕਮ ਬੈਕ। ਐਬਸੋਲੂਟਲੀ ਕ੍ਰਿਟੀਕਲ ਵੀ ਜੋ ਤੁਹਾਡਾ ਫੈਮਿਲੀ, ਦੇਖੋ, ਮਨੀ ਯੂ ਵਿਲ ਮੇਕ, people need to make ends meet ਕਿਉਂਕਿ affordabilities are getting issues, but there are also desires, there are wants and desires,
and their needs. So ਜਦੋਂ ਤੁਸੀਂ this is a want, this is a need. As long as you're meeting the basic necessities of life, ਜਿਹੜਾ ਤੁਹਾਡਾ ਫੈਮਿਲੀ ਟਾਈਮ ਹੈ ਨਾ ਜੀ, that is absolutely critical, ਕਿਉਂਕਿ ਜੋ ਤੁਸੀਂ ਟਾਈਮ ਭਾਵੇਂ ਉਹ ਜਿੰਨਾ ਮਰਜ਼ੀ ਬਿਜ਼ੀ ਸੀਗਾ ਜੀ, I've always been involved ਆਪਣੇ ਬੱਚਿਆਂ ਦੇ ਸੌਕਰ ਦੇ ਵਿੱਚ, ਉਹਨਾਂ ਦੇ different ਇਵੈਂਟਸ ਦੇ ਵਿੱਚ. I personally coach for a number of years ਸੌਕਰ ਗੇਮਾਂ 'ਤੇ ਲੈ ਕੇ ਜਾਣਾ. Make sure you're part of that, and kids remember that. ਵੀ ਸਾਡਾ ਡੈਡ ਸਾਨੂੰ ਲੈ ਕੇ ਜਾਂਦਾ ਰਿਹਾ, ਸਾਨੂੰ ਕੋਚ ਕਰਦਾ ਰਿਹਾ different levels 'ਤੇ. ਤਿੰਨ ਟੀਮਾਂ ਵੀ ਐਟ ਅ ਟਾਈਮ ਮੈਂ ਕਈ ਵਾਰੀ ਕੋਚ ਕਰਦਾ ਹਾਂ. ਬਟ ਸੋ you need to really be a family person, ਕਿਉਂਕਿ ਜਿਹੜਾ ਬੱਚਿਆਂ ਨੂੰ ਰੇਜ਼ ਕਰਨਾ, first and foremost, that is responsibility of the parents. Government can set broad policies, some guiding principles, but I've been absolutely on record on this year and consistent on this year, be raising children first and foremost is a parental responsibility. And as a parent, ਤੁਹਾਨੂੰ ਉਹ ਲੈਣੀ ਚਾਹੀਦੀ ਜੀ, ਜਿਹੜੀ ਵੀ younger generation ਹੈਗੀ, ਠੀਕ ਹੈ ਬਈ, there's wants and there's needs, and be mindful of that and try to have the best of both worlds. ਥੈਂਕ ਯੂ ਵੈਰੀ ਮਚ ਨਰੇਸ਼ ਜੀ. ਜਾਣ ਤੋਂ ਪਹਿਲਾਂ ਮੇਰੇ ਲਈ ਜੇ ਤੁਹਾਡੇ ਕੋਲ ਕੋਈ ਸਵਾਲ ਹੈ, ਜੇ ਤੁਸੀਂ ਕੋਈ ਪੁੱਛਣਾ ਚਾਹੁੰਦੇ ਹੋ ਤਾਂ. No, keep having good work. Thank you very much, sir. Thank you for your time.